पहले मैच ऑफिशियल होंगे त्रिलोक सिंह जी मल्ली नालो मलिया परमजीत सिंह जी टिब्बा और कुलबीर सिंह जी काली सरदार चकबीर सिंह जी चौहान पहले मैच कमेंटेटर होंगे और पहला मैच हुशियारपुर और सुल्तानपुर के लागे नगर परमजीतपुर दोनों टीमों के विचकार खेलिया जाएगा। गुरदयाल सिंह जी प्रधान ने पुराना वाले साडे वीर विक्की जी सर सरूप सिंह सेंधा जरनैल सिंह जैला भुलाना अमरजीत सिंह जी मंगी बाजवा चेयरमैन कलगीधर कबड्डी क्लब भुलाना जगतार सिंह जी ददवाल निर्मल सिंह जी ददवाल प्रधान कलगीधर कबड्डी क्लब भुलाना रणजीत सिंह जी राणा सीनियर मीत प्रधान निर्मल सिंह जी गोराया हुकूमत सिंह जी बाजवा रूप सिंह जी गिल गुरिंद्रपाल सिंह जी डिंपल बाजवा गुरप्रीत सिंह जी विक्की और सुखविंद सिंह सुखा भुलाना ये बड़े अदब सत्कार के नाल सारे मेरे वीर नुमाइंदे वड्डी क्लब भुलाने के ग्राउंड के खिलाड़ियों नाल जान पहचान करते हुए राजन बैज जी साढ़े अंतरराष्ट्रीय फुटबालर वो भी नाल ग्राउंड के पहुंचे हुए बहुत वड्डा माहौल बनया होया बहुत पुख्ता प्रबंध दोनों टीमों की गल करिए जिहड़ी टीम जिटी रोड दे वाले टीम पासे मैच खेलेगी वो हुशियारपुर की होगी और जिहड़ी टीम पिंड वाले पासे मैच खेलेगी वो टीम जिहड़ी है वो है परमजीतपुर की। दोनों पासे महान कबड्डी खिलाड़ी अज टीना नडाला मेरा वीर आ बड़े चिरां बाद दर्शन होए ने जिवें मैच चलेगा साडा वीर बड़े वीर चौहान साहब कले कले खिलाड़ी की गल करनगे बाबा अमरीत सिंह जी सदमा दोना वाले के चारे पासे हाजरा हजूर देखदा पानी जिन्नू भी पलामा तेरा नूर देखदा चारे पासे हाजरा हजूर देखदा पानी जिन्नू भी पलामा तेरा नूर देखदा। पत्रकार वीर पहुंचे हुए ने साडे मल्ली साहब इलेक्ट्रॉनिक मीडिया प्रेस मीडिया सारे पत्रकारों का भी धन्यवाद है जिन्होंने कल दिया अखबारों में जिहड़ी गल करनी है साडे भुलाने दी कबड्डी टूरनामेंट की अठवें गोल्ड कबड्डी कप की पहला इनाम वड्डा होगा और अजले भुलाने सोने की दो तोले की चैन पा के मान सम्मान दिता जाएगा साडे सर बूटा सिंह जी गिल साहब आ जसवीर सिंह जी थेंदा उन्होंने वालों ये मान सम्मान जिहड़े होणगे आज साडे वीर जैले भुलाने का यह बहुत वड्डा मान होगा। सहज साउंड वाले का भी धन्यवाद है जिन्हां दी बदौलत साडी बुलारियां दी आवाज आ तुहाडे कन्नां दे पैंदी है ना पहली यादगारी फोटो होगी खिलाड़ी बिल्कुल तैयार ने और दूजे मैच वास्ते बेनती कर दिए कलगीधर कबड्डी क्लब भुलाना वर्सिज बाबा सुखजैन दास कबड्डी क्लब शाहकोट साडे विचकार पहुंच चुके ने सर गुरनाम सिंह जी एस डी ओ पंजाब का बिली बोर्ड खड़ा दोना और नेतख पत्रकार संतोख सिंह जी मल्ली साडे वीर साडे कोल पहुंच चुके हैं। बाजवा साहब एस डी ओ साहब का धन्यवाद है जिन्हों का जिला गुरदासपुर है पर खेडन नाल बहुत वड्डा प्यार है हर खेड मैदान पहुंचते हैं सर गुरनाम सिंह जी एस डी ओ पंजाब राज बिजली बोर्ड वाले और पत्रकार मल्ली साहब का भी धन्यवाद है वेलकम जी एन सर लखविंदर सिंह जी चौंकी इंचार्ज पिंड भुलाना वो भी साढ़े को अपने पूरे पुलिस अमले के नाल पहुंच चुके ने और पूरे थाने का पंजाब पुलिस का भी बहुत वड्डा धन्यवाद है जिन्होंने पुख्ता प्रबंध हर साल की तरह किए हुए ने। साढ़े वीर छत्र जी पिंड उपोड वाला तो पहुंचे ने धन्यवाद है वेलकम जी आयन लागे बलपुरिया पिंड है उतों के मास्टर अर्जन सिंह ने दो पुत पाले है एक का नाम जूली है और एक का नाम बघेला है। बाबा मान सिंह पहोवे वाले ने यदी कबड्डी के जन सूहा पिंड 13,000 रुपया लाया जो खालसा कबड्डी क्लब जलंधर वालों खेडे है ये जूली बलपुरिया वाले की कबड्डी है जाफिया के एक पासे अजमेर खजाला माझे की धरती का खिडारी है दो नंबर से
ਸੋਨੂ ਪਾਕਿਸਤਾਨੀ ਹੈ, ਇੱਧਰ ਨਿੱਪੀ ਦੇ ਨਾਲ ਮੁਕਾਬਲਾ ਹੁੰਦਾ ਹੋਇਆ, ਫੜਿਆ ਹੋਇਆ ਗੁੱਟ, ਲੱਗਦਾ ਹੋਇਆ ਜ਼ੋਰ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਕਿਤੇ ਰੇਡ ਪੈਂਦੀ, ਕਿਤੇ ਲੱਗਦਾ ਹੈ ਜੱਫਾ। ਕਬੱਡੀ ਦੀ ਤਾਂ ਵੱਖਰੀ ਹੀ ਸ਼ਾਨ, ਚਮਕੀਲਿਆ ਤੱਕਦਾ ਹੈ ਜਿਹੜਾ, ਜੇ ਉਹਨੂੰ ਚੜ ਜਾਂਦਾ ਜੋਸ਼, ਜਦੋਂ ਖੇਡਦੇ ਖਿਡਾਰੀ ਇੱਕ ਤਾਨ ਚਮਕੀਲਿਆ, ਰੇਡ ਪਾ ਕੇ ਰੇਡਰ ਜਦੋਂ ਜਾਫੀ ਨਾਲ ਖੈਂਦਾ, ਉਦੋਂ ਮੈਦਾਨਾਂ 'ਚ ਆਉਂਦੇ ਨੇ ਤੂਫਾਨ ਚਮਕੀਲਿਆ, ਆਸਟਰੀਆ 'ਚ ਰਹਿ ਕੇ ਕਰੇ ਜਿਹਦੇ ਨਾਲ ਖੇਡ ਕਬੱਡੀ ਹੈ ਮਹਾਨ, ਚਮਕੀਲਿਆ। ਸੋਨੂੰ ਗੁੱਜਰ ਟਿੱਬੇ ਦੀ ਧਰਤੀ ਦਾ ਨੌਜਵਾਨ ਦਾ ਯੂਰਪ ਦੇ ਵਿੱਚ ਨਾਮ ਹੈ, ਕਈ ਸਾਲ ਯੂਰਪ ਖੇਡਿਆ, ਰੂਬੀ ਟਿੱਬੇ ਹੋਣਾ ਦੀ ਬਦੌਲਤ ਉਸ ਨੌਜਵਾਨ ਦੀ ਕਬੱਡੀ ਹੈ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਇਸ ਨੌਜਵਾਨ ਦਾ ਕਾਲਾ ਅਫਗਾਨਾ ਦੇ ਲਾਗੇ ਫਤਿਹਗੜ੍ਹ ਚੂੜੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਭੋਲੇ ਕੇ ਪਿੰਡ ਹੈ। ਨੌਜਵਾਨ ਦਾ ਵੱਡਾ ਨਾਮ ਹੈ ਮਾਝੇ ਦੀ ਧਰਤੀ ਤੇ, ਇਹ ਫੌਜੀ ਭੋਲੇ ਕੇ ਵਾਲਾ। ਅਗਲੀ ਕਬੱਡੀ ਪਾਉਂਦਾ ਹੈ, ਜਾਫੀਆਂ ਦੇ ਵਿੱਚ ਅਜਮੇਰ ਖਜਾਲਾ ਤੱਕਦਾ ਹੈ, ਪਰ ਇੱਕ ਨੰਬਰ ਤੋਂ ਨੌਜਵਾਨ ਨੇ ਜੱਫਾ ਲਾਉਣ ਦਾ ਯਤਨ ਕੀਤਾ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ, ਇਸ ਨੌਜਵਾਨ ਦਾ ਚਾਕਾਂ ਵਾਲੀ ਨਗਰ ਹੈ ਡੇਰਾ ਬਾਬਾ ਨਾਨਕ ਦੇ ਲਾਗੇ, ਜਿੱਥੇ ਹਰ ਮਹੀਨੇ ਸਿੱਖ ਸੰਗਤ ਅਰਦਾਸ ਕਰਦੀ ਹੈ ਕਿ ਬਾਬਾ ਅਸੀਂ ਉਸ ਧਰਤੀ ਨੂੰ ਬਿਨਾਂ ਵੀਜੇ ਤੋਂ ਦੇਖਣਾ ਚਾਹੁੰਦੇ ਹਾਂ, ਜਿੱਥੇ ਤੂੰ ਦਸਾਂ ਨੌਹਾਂ ਦੀ ਸੱਚੀ ਕਿਰਤ ਕੀਤੀ ਹੈ, ਕਰਤਾਰਪੁਰ ਸਾਹਿਬ ਦੀ ਧਰਤੀ। ਇਹ ਮੰਨਾ ਚਾਕਾਂ ਵਾਲੀਆ, ਇਹ ਪਾਕਿਸਤਾਨ ਵੀ ਖੇਡ ਆਇਆ, ਇੰਗਲੈਂਡ ਦੇ ਵਿੱਚ ਮਿਡਵੇ ਕਬੱਡੀ ਕਲੱਬ ਨੂੰ ਰੇਡਾਂ ਪਾਉਂਦਾ, ਇਹ ਚਾਕਾਂ ਵਾਲੀ ਦੇ ਮੰਨੇ ਦੀ ਕਬੱਡੀ ਹੈ। ਜਾਫੀਆਂ ਦੇ ਵਿੱਚ ਨੌਜਵਾਨ ਗੁਰਜੰਟ ਸਿੰਘ ਦਾਤਰ, ਪਰਾ ਸਤਨਾਮ ਸਿੰਘ ਸੱਦਾ, ਇਹਦਾ ਸਰਬਕੋਟ ਪਿੰਡ ਹੈ ਫਤਿਹਗੜ੍ਹ ਚੂੜੀਆਂ ਦੇ ਲਾਗੇ, ਇਹ ਸੱਦਾ ਸਰਬਕੋਟੀਆ ਜੱਫਾ ਲਾਉਣ ਦੇ ਵਿੱਚ ਕਾਮਯਾਬ ਹੋ ਗਿਆ ਕਿ ਲੱਗੀ ਹੋਈ ਕੈਂਚੀ ਫਿਰ ਸੈਂਟਰਲ ਜੇਲ੍ਹ ਹੁੰਦੀ ਹੈ, ਬਗਾਨੇ ਪੁੱਤ ਜ਼ੋਰ ਲਵਾ ਕੇ ਬਿੱਲ ਸੁੱਟਦੇ ਨੇ ਚੱਕਲੇ ਦੇ ਉੱਤੇ ਜਿਵੇਂ ਰੋਟੀ ਬਿੱਲ ਹੁੰਦੀ ਹੈ। ਅਗਲੀ ਕਬੱਡੀ, ਇਸ ਨੌਜਵਾਨ ਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮਜੀਠੇ ਦੇ ਲਾਗੇ ਗੋਸਲਾ ਪਿੰਡ ਹੈ, ਇਹ ਹਰਮਨ ਗੋਸਲ ਅਗਲੀ ਕਬੱਡੀ ਪਾਉਂਦਾ। ਬੰਦੂਕ ਤੋਂ ਵੀ ਦੁਨੀਆਂ ਡਰਦੀ ਹੈ, ਸ਼ਮਸ਼ੀਰ ਤੋਂ ਵੀ ਦੁਨੀਆਂ ਡਰਦੀ ਹੈ, ਭੈ ਹੁੰਦਾ ਇਹ ਸ਼ੇਰ ਦੀ ਲਹਾਰ ਦਾ ਵੀ, ਸੱਪ ਦੀ ਲਕੀਰ ਤੋਂ ਵੀ ਦੁਨੀਆਂ ਡਰਦੀ ਹੈ, ਸੂਰਮਾ ਬੇਸ਼ੱਕ ਜੱਗ ਤੋਂ ਚਲੇ ਜਾਵੇ ਉਹਦੀ ਤਸਵੀਰ ਤੋਂ ਵੀ ਦੁਨੀਆਂ ਡਰਦੀ ਹੈ, ਦੁੱਧ ਮੱਖਣਾ ਨਾਲ ਜੋ ਪਲਿਆ ਹੋਵੇ ਤਕੜੇ ਸਰੀਰ ਤੋਂ ਵੀ ਦੁਨੀਆਂ ਡਰਦੀ ਹੈ। ਪਰ ਪੁਆਇੰਟ ਅਜਮੇਰ ਖਜਾਲੇ ਨੇ ਜੱਫਾ ਲਾ ਕੇ ਲਿਆ, ਦੱਸੀ ਵੇ ਬਿਹਾਰੀ ਪੁਰੀਆ ਬਿੱਟੂ ਇਹਦਾ ਨਾਮ ਕੀ ਹੈ ਜਿਹੜਾ ਕਬੱਡੀ ਪਾਉਣ ਚੱਲਿਆ, ਆ ਜਾ ਆਣ ਕੇ ਦੱਸਦੇ ਲਾਗੇ। ਆ ਨੌਜਵਾਨ ਪਰਮਜੀਤਪੁਰ ਵੱਲੋਂ, ਇਹ ਮੰਗੀ ਸੀਚੇ ਵਾਲੀ ਆ, ਅਗਲੀ ਕਬੱਡੀ ਪਾਉਂਦਾ। ਸਾਡੇ ਹਰਵਿੰਦਰਪਾਲ ਸਿੰਘ ਜੀ ਨਸੀਰਪੁਰ ਵਾਲੇ ਕਬੱਡੀ ਦੇ ਮਹਾਨ ਦੀਵਾਨੇ ਨੇ, ਮਹਾਨ ਪਰਵਾਨੇ ਨੇ, ਉਹ ਵੀ ਇੱਥੇ ਪਹੁੰਚੇ ਨੇ, ਜੀ ਆਇਆਂ ਆਖਾਂਗੇ। ਇਹ ਮੰਗੀ ਸੀਚੇ ਵਾਲੀ ਦੀ ਕਬੱਡੀ ਹੈ, ਜਿੱਥੋਂ ਦੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇ ਵਾਲ ਵਾਤਾਵਰਨ ਪ੍ਰੇਮੀ ਨੇ। ਗੁਰਜੰਟ ਦਾਤਰ, ਇਸ ਨੌਜਵਾਨ ਨੂੰ ਦਾਤਰ ਕਹਿੰਦੇ ਆ ਜਿਹਨੇ ਜੱਫਾ ਲਾਉਣ ਦਾ ਯਤਨ ਕੀਤਾ, ਗੁਰਜੰਟ ਦਾਤਰ। ਇੱਕ ਬਘੇਲ ਸਿੰਘ ਸਿੱਖ ਪੰਥ ਦਾ ਮਹਾਨ ਜਰਨੈਲ ਹੋਇਆ, ਜਿਹਨੇ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਝਲਾਇਆ। ਪਰ ਆ ਬਘੇਲ ਸਿੰਘ ਕਬੱਡੀ ਦਾ ਖਿਡਾਰੀ ਆ, ਸਰੂਪ ਸਿੰਘ ਜੀ ਟਿੱਬਾ ਸਾਹਿਬ ਤੱਕਦੇ ਆ, ਹੁਕਮ ਕੀਤਾ ਸੀ ਕਿ ਜਹਾਨ ਭੁਲਾਣੇ ਦੀ ਧਰਤੀ ਤੇ ਜ਼ਰੂਰ ਆਉਣਾ। 2011 ਦੇ ਵਿੱਚ ਜਦੋਂ ਮੈਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੋਲਿਆ, ਉੱਥੇ ਵੀ ਵੱਡੇ ਮਾਣ ਸਤਿਕਾਰ ਸਰੂਪ ਸਿੰਘ ਜੀ ਟਿੱਬਾ ਸਾਹਿਬ ਨੇ ਦਿੱਤੇ, ਇੱਧਰ ਬਘੇਲ ਪਹੁੰਚ ਗਿਆ ਟਿਕਾਣੇ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ, ਕਹਿੰਦੇ ਨੇ ਕਿ ਤਾਜਪੁਰ ਦੋਨੇ ਦੇ ਬੂਟਾ ਸਿੰਘ ਨੇ ਬੜੀ ਰੂਹ ਦੇ ਨਾਲ ਪੁੱਤਰ ਪਾਲਿਆ ਤੇ ਨਾਮ ਰੱਖ ਦਿੱਤਾ ਸੁੱਖਾ, ਔਰ ਕਬੱਡੀ ਦੇ ਮਹਾਨ ਕੋਚ ਪ੍ਰੋਫੈਸਰ ਗੋਪਾਲ ਸਿੰਘ ਨੇ ਇਹਨੂੰ ਕਬੱਡੀ ਦੇ ਗੁਰ ਦੱਸੇ ਤੇ ਕਬੱਡੀ ਦਾ ਖਿਡਾਰੀ ਬਣ ਗਿਆ। ਪਰ ਦੂਏ ਪਾਸੇ ਜੱਫਾ ਲਾਉਣ ਦਾ ਯਤਨ, ਜਿੰਦੀਤਰ ਪੱਲਾ ਜਿਹਨੇ ਲਾਤਾ ਜੱਫਾ, ਕੋਈ ਲਾਵੇ ਇੱਕ ਜਾਂ ਦੋ ਜੱਫੇ, ਕੋਈ ਵਿੱਚ ਥੋਕਦੇ ਭਰੇ ਜੱਫੇ, ਕਈਆਂ ਤੋਂ ਇੱਕ ਵੀ ਜੱਫਾ ਲੱਗਦਾ ਨਹੀਂ, ਕਈ ਲਾਉਂਦੇ ਮੈਦਾਨ ਵਿੱਚ ਬੜੇ ਜੱਫੇ, ਜਹਾਨ ਯਾਰਾ ਜਦ ਕਿਸਮਤ ਖਰੀ ਹੋਵੇ ਲੱਗਦੇ ਉਸ ਵੇਲੇ ਨੇ ਖਰੇ ਜੱਫੇ, ਲੱਗਦੇ ਉਸ ਵੇਲੇ ਨੇ ਖਰੇ ਜੱਫੇ। ਮੱਤਾ ਸ਼ਿਕਾਰ ਮਾਸ਼ੀਆਂ ਵਾਲਾ, ਜਿੱਥੋਂ ਦੇ ਬਲਕਾਰ ਦਾ ਨਾਮ ਦੁਨੀਆਂ ਦੇ ਵਿੱਚ ਗੂੰਜਦਾ, ਕਬੱਡੀ ਦੀ ਲੀਗ ਦੇ ਵਿੱਚ ਗੂੰਜਿਆ ਨਾਮ, ਉਸੇ ਨਗਰ ਦਾ ਮੱਤਾ ਸ਼ਿਕਾਰ ਮਾਸ਼ੀਆਂ ਵਾਲਾ। ਇੱਕ ਮੱਤਾ ਸੁਮਿੱਤਰ ਸਿੰਘ ਡਡਪਿੰਡੀ ਨੇ ਤਿਆਰ ਕੀਤਾ, ਪਰ ਇਹ ਮੱਤਾ ਸ਼ਿਕਾਰ ਮਾਸ਼ੀਆਂ ਦੀ ਧਰਤੀ ਦਾ ਨੌਜਵਾਨ ਨੇ ਟੱਚ ਮਾਰਿਆ,
ਉਧਰ ਨੌਜਵਾਨ ਧੀਰੇ ਪਰਮਜੀਤ ਪੁਰੀ ਨੇ ਹਿੱਕ ਤਾਣੀ ਹੈ, ਕਹਿੰਦਾ ਨੰਘ ਕੇ ਦਿਖਾ ਨੌਜਵਾਨਾ, ਨੰਘ ਕੇ ਦਿਖਾ। ਰਤਨ ਸਿੰਘ ਰੱਦੂ ਦੇ ਮੋਹਰਿਓਂ ਕੋਈ ਬਿਰਲਾ ਹੀ ਨੰਘਿਆ। ਇਹ ਮਹਾਨ ਖਿਡਾਰੀਆਂ ਦੀ ਧਰਤੀ ਹੈ, ਜਿਹਨੂੰ ਲੋਕ ਕਹਿਣ ਖਿਡਾਰੀ। ਖਿਡਾਰੀ ਉਹ ਹੁੰਦਾ ਜਿਹਦੇ ਨਾਂ ਤੇ ਵੱਜਦੀ ਤਾੜੀ, ਖਿਡਾਰੀ ਉਹ ਹੁੰਦਾ। ਪੁਆਇੰਟ ਰੇਟਰ ਦੇ ਖਾਤੇ ਦੇ ਵਿੱਚ ਜੁੜ ਗਿਆ ਕਾਕਾ ਸ਼ਾਹ ਬਾਦੀਆ। ਹਰਬਨ ਸਿੰਘ ਜੀ ਬਲ ਸਾਹਿਬ ਸੋਚਦੇ ਹੈ ਕਿ ਜਦੋਂ ਅਸੀਂ ਕਬੱਡੀ ਖੇਡੀ ਆ ਉਦੋਂ ਤੇ ਕੋਈ ਬੀਕਾ ਸੋਲਦਾ ਕੈਪਸੂਲ ਵੀ ਨਹੀਂ ਸੀ ਖਾਂਦਾ, ਪਰ ਹੁਣ ਸਮਾਂ ਜਿਹੜਾ ਉਹ ਬਦਲ ਗਿਆ। ਨੌਜਵਾਨ ਅੱਗੇ ਨੂੰ ਵੱਧ ਕੇ ਕਬੱਡੀ ਪਾਉਂਦਾ, ਪੁਆਇੰਟ ਰੇਟਰ ਦੇ ਖਾਤੇ ਦੇ ਵਿੱਚ, ਪੁਆਇੰਟ ਕਾਕੇ ਸ਼ਾਹਬਾਦ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ ਆ ਨੌਜਵਾਨ ਜੂਲੀ ਪਾਲਪੁਰੀਆਂ, ਅਗਲੀ ਰੇਡ ਪਾਉਂਦਾ ਨੌਜਵਾਨ ਨੇ ਟੇਕਿਆ ਮੱਥਾ। ਰੇਡ ਪਾਉਂਦੇ ਮੱਥਾ ਧਰਤੀ ਨੂੰ ਟੇਕ ਕੇ, ਭੁੱਖ ਲੈਂਦੀ ਯਾਰੋ ਪਿੰਡਿਆਂ ਨੂੰ ਦੇਖ ਕੇ। ਜਦੋਂ ਬਾਹਰ ਮੱਪ ਹੋ ਕੇ ਛਾਲਾ ਲਾਉਂਦੇ ਨੇ, ਗੱਭਰੂ ਕਬੱਡੀ ਖੇਡ ਕੇ ਪੂਰਾ ਜਾਗੀ ਉੱਤੇ ਨਾ ਚਮਕਾਉਂਦੇ ਨੇ, ਮਾਰਿਆ ਹੋਇਆ ਟੱਚ ਤੇ ਪੁਆਇੰਟ। ਬ੍ਰਹਮ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਾ ਕਬੱਡੀ ਕਲੱਬ ਹੁਸ਼ਿਆਰਪੁਰ ਦੇ ਖਾਤੇ ਦੇ ਵਿੱਚ ਜੁੜ ਗਿਆ, ਔਰ ਉਹ ਧਰਤੀ ਹੁਸ਼ਿਆਰਪੁਰ ਦੀ ਧਰਤੀ ਜਿੱਥੇ ਸਰਵਣ ਬਲ ਨੂੰ ਅੱਜ ਵੀ ਲੋਕ ਚੇਤੇ ਕਰਦੇ ਆ। ਗਾਂਧੀ ਵਾਲੇ ਦੇ ਇੱਕ ਮੈਚ ਹੋਇਆ, ਇੱਕ ਅਜੇ ਵੀ ਲੋਕ ਮੈਨੂੰ ਦੱਸਦੇ ਸੀ ਕਿ ਸਰਵਣ ਬਲ ਨੇ ਇੱਥੇ ਤਕੜੀਆਂ ਰੇਡਾਂ ਪਾਈਆਂ। ਸਾਹਮਣੇ ਨੌਜਵਾਨ ਅੱਗੇ ਨੂੰ ਵਧਿਆ, ਇੱਕ ਪਾਸੇ ਜਿੰਦੀ ਤਰਪੱਲਾ, ਦੋ ਨੰਬਰ ਤੇ ਸੱਤਾ ਸਰਦਕੋਟ ਹੈ, ਤਿੰਨ ਨੰਬਰ ਤੇ ਗਰਜੰਟ ਦਾਤਰ ਹੈ, ਤੇ ਇੱਧਰੋਂ ਮੱਲੀ ਗੋਸਲਾਂ ਵਾਲਾ। ਜਿੰਦੀ ਤਰਪੱਲਾ ਕਹਿੰਦਾ ਕਿ ਮੈਂ ਮਾਝੇ ਦਾ ਮਜੈਲ ਹਾਂ, ਮਾਝੇ ਦੇ ਮਜੈਲਾਂ ਦੇ ਨਾਦਰ ਸ਼ਾਹ ਵਰਗੇ ਦੀ ਸੁੱਕੇ ਨੰਗਣ ਦਿੱਤੇ। ਪੁਆਇੰਟ ਰੇਟਰ ਦੇ ਖਾਤਰ ਵਿੱਚ ਪੁਆਇੰਟ ਜਿਹੜਾ ਸ਼ਹੀਦ ਭਗਤ ਸਿੰਘ ਕਲੱਬ ਪਰਮਜੀਤਪੁਰ ਦੇ ਖਾਤਰ ਵਿੱਚ ਜੁੜ ਗਿਆ। ਭੋਲੇ ਕੇ ਵਾਲਾ ਫੌਜੀ ਅੱਗੇ ਨੂੰ ਵਧਿਆ, ਸਿਰ ਤੇ ਸਰਦਾਰੀ ਵੀ ਕਾਇਮ ਹੈ। ਤਿਲਕ ਜੰਝੂ ਲਈ ਜੇ ਨਾ ਗੁਰੂ ਨੌਵਾਂ, ਚਾਂਦਨੀ ਚੌਂਕ ਦੇ ਵਿੱਚ ਕੁਰਬਾਨ ਹੁੰਦਾ, ਬਲੀ ਦੇ ਕੇ ਚਾਰੇ ਪੁੱਤਰਾਂ ਦੀ, ਜੇਕਰ ਖੁਸ਼ ਨਾ ਸੋਢੀ ਸੁਲਤਾਨ ਹੁੰਦਾ। ਅੱਜ ਵੀ ਦਿੱਲੀ ਦੇ ਤਖ਼ਤ ਉੱਤੇ ਰਾਜ ਕਰਦਾ ਕੋਈ ਮੁਹੰਮਦ ਜਾਂ ਖਾਨ ਹੁੰਦਾ, ਲਾਲ ਕਿਲੇ ਤੇ ਝੂਲਦਾ ਚੰਨ ਤਾਰਾ, ਸਾਰਾ ਭਾਰਤ ਹੀ ਪਾਕਿਸਤਾਨ ਹੁੰਦਾ। ਮੋਠਾਂ ਵਾਲੀ ਦਾ ਸੋਨੀ ਵੀ ਕਬੱਡੀ ਦਾ ਰੈਫਰੀ ਹੈ, ਉਹ ਵੀ ਤੱਕ ਰਿਹਾ ਮੈਚ ਨੂੰ। ਤੇ ਇਹਦੇ ਨਾਲ ਹੀ ਇਹ ਕੋਸਾ ਚੌਥਾ ਹਿੱਸਾ ਖਤਮ ਹੋਇਆ। ਤੇ ਲੋਕ ਸਿੰਘ ਜੀ ਮੱਲੀ ਸਾਹਿਬ ਕਹਿੰਦੇ ਆ ਕਿ ਚੌਥਾ ਹਿੱਸਾ ਮੈਚ ਦਾ ਜਿਹੜਾ ਉਹ ਖਤਮ ਹੋ ਗਿਆ। ਮੱਲੀ ਸਾਹਿਬ ਦੀ ਖਾਸੀਅਤ ਹੈ ਕਿ ਜਦੋਂ ਵੀ ਰੈਫਰੀ ਬਣ ਕੇ ਜਾਂਦੇ ਆ, ਸਭ ਤੋਂ ਪਹਿਲਾਂ ਵਰਦੀ ਦੇ ਉੱਤੇ ਧਿਆਨ ਦਿੰਦੇ, ਜੋ ਕਿ ਕਲੱਬ ਦੇ ਚੇਅਰਮੈਨ ਨੇ। ਦੂਜਾ ਇਨਾਮ ਉਹਨਾਂ ਵੱਲੋਂ ਦਿੱਤਾ ਜਾਣਾ ਬੂਟਾ ਸਿੰਘ ਜੀ ਗਿੱਲ, ਜੋ ਕਿ ਕਲੱਬ ਦੇ ਸਰਪ੍ਰਸਤ ਨੇ, ਤੇ ਜਸਵੀਰ ਸਿੰਘ ਜੀ ਸਿੰਧ, ਜਿਨ੍ਹਾਂ ਨੇ ਅੱਜ ਜੈਲੇ ਭੁਲਾਣੇ ਦੇ ਗਲ ਦੇ ਵਿੱਚ 2 ਤੋਲੇ ਦੀ ਸੋਨੇ ਦੀ ਚੈਨੀ ਪਾਉਣੀ ਹੈ। ਇੱਧਰ ਨੌਜਵਾਨ ਇਹਨੂੰ ਗੁਰਜੰਟ ਦਾਤਰ ਕਹਿੰਦੇ ਆ, ਪਰ ਕੋਈ ਗੱਲ ਨਹੀਂ ਨੌਜਵਾਨਾਂ, ਕਰ ਹੌਸਲਾ ਮਨਾ, ਤੂੰ ਖੇਡ ਤਾਂ ਸਹੀ। ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਰ ਵੀ ਜਾਂਦੇ ਨੇ, ਕਿਉਂਕਿ ਚੰਗੇ ਇਨਸਾਨ ਅਸਫਲਤਾ ਵਿੱਚੋਂ ਸਫਲਤਾ ਟੋਲਦੇ ਆ। ਜਿਵੇਂ ਭਗਤ ਬੰਦਗੀ ਦੇ ਵਿੱਚੋਂ ਰੱਬ ਟੋਲਦੇ ਆ, ਸੂਰਮੇ ਮੌਤ ਦੇ ਵਿੱਚੋਂ ਕੌਮਾਂ ਦੀ ਜ਼ਿੰਦਗੀ ਟੋਲਦੇ ਆ, ਤੇ ਖਿਡਾਰੀ ਹਾਰਾਂ ਦੇ ਵਿੱਚੋਂ ਜਿੱਤਾਂ ਟੋਲਦੇ ਆ। ਟੋਲਣਾ ਜ਼ਿੰਦਗੀ ਦਾ ਲਕਸ਼ ਹੋਣਾ ਚਾਹੀਦਾ, ਨਹੀਂ ਤੇ ਬੀਤੇ ਸਮੇਂ ਤੇ ਦੁਨੀਆ ਕਹਿੰਦੀ ਆ ਨਹੀਂ ਉਹ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ। ਪੁਆਇੰਟ ਰੇਡਰ ਦੇ ਖਾਤੇ ਵਿੱਚ ਪੁਆਇੰਟ ਜੁੜ ਗਿਆ ਹੁਸ਼ਿਆਰਪੁਰ ਦੇ ਖਾਤੇ ਵਿੱਚ। ਅਗਲੀ ਕਬੱਡੀ ਮੰਗੀ ਸੀਚੇਵਾਲ, ਅਗਲੀ ਰੇਡ ਪਾਉਂਦਾ। ਖੇਡ ਨਹੀਂ ਹੁੰਦਾ ਖਿਡਾਰੀ ਬਣ ਕੇ, ਖੇਡਣੇ ਦੀ ਚੇਟਕ ਜੇ ਲੱਗੀ ਹੋਵੇ ਨਾ, ਨਿੱਤ ਖੇਡਣੇ ਦੇ ਨਾਲ ਬਣਦੀ ਨਹੀਂ ਉਹ ਗੱਲ। ਜੇ ਜਿੱਤ ਵਾਲੀ ਝੰਡੀ ਕਦੇ ਗੱਡੀ ਹੋਵੇ ਨਾ, ਕੋਈ ਫਾਇਦਾ ਨਹੀਂ ਉਹ ਲੀੜੇ ਲਾਉਣ ਦਾ, ਜੇ ਰੱਬ ਵੱਲੋਂ ਪਿੰਡੇ 'ਚ ਕਬੱਡੀ ਹੋਵੇ ਨਾ। ਇੱਕ ਪਾਸੇ ਨੌਜਵਾਨ ਜਿੰਦੀ, ਦੋ ਨੰਬਰ ਤੇ ਸੱਤਾ ਸਰਦਕੋਟ ਹੈ, ਇੱਧਰ ਮੁਕਾਬਲਾ ਹੋ ਗਿਆ ਮੱਲੀ ਗੋਸਲ ਦੇ ਨਾਲ, ਪਰ ਡਬਲ ਟੱਚ ਦਾ ਇਸ਼ਾਰਾ ਰੈਫਰੀ ਸਾਹਿਬ ਵੱਲੋਂ। ਇਹ ਕੱਲੇ ਨੂੰ ਕੱਲੇ ਦੀ ਕਬੱਡੀ ਹੈ, ਜੇ ਹੋਵੇ ਕਬੱਡੀ ਖੇਡਣੀ ਚਾਹੀਦੀ ਡੌਲਿਆਂ ਦੇ ਵਿੱਚ ਜਾਣ, ਆਉਣ ਖਿਡਾਰੀ ਛੂਕਦੇ ਜਿਵੇਂ ਸਾਗਰਾਂ ਵਿੱਚ ਤੂਫਾਨ, ਕੱਲੇ ਨੂੰ ਕੱਲਾ ਟੱਕਰੇ ਭੱਖਦਾ ਫਿਰ ਮੈਦਾਨ। ਬਘੇਲ ਸਿੰਘ ਅਗਲੀ ਕਬੱਡੀ ਪਾਉਂਦਾ, ਬਲਪੁਰੀਆਂ ਵਾਲਾ ਬਘੇਲ ਸਿੰਘ। ਇੱਕ ਪਾਸੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਮੋਟਰਸਾਈਕਲ ਦਾ ਜੇਤੂ ਬੀਤਾ ਡੇਰਾ ਪਠਾਣਾ ਇੱਕ ਪਾਸੇ ਹੈ, ਇਹ ਬੀਤੇ ਦੇ ਨਾਲ ਮੁਕਾਬਲਾ ਹੋਇਆ। ਪਰ ਪੁਆਇੰਟ ਸੰਤ ਬਾਬਾ ਹਰਨਾਮ ਸਿੰਘ ਕਲੱਬ ਹੁਸ਼ਿਆਰਪੁਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ, ਇਸ ਨੌਜਵਾਨ ਨੂੰ ਅੰਮ੍ਰਿਤ ਕਹਿੰਦੇ ਆ, ਕਲਾਨੌਰ ਦੀ ਧਰਤੀ।
ਜਿਹੜੀ 13 ਦਿਨ ਹਿੰਦੁਸਤਾਨ ਦੀ ਰਾਜਧਾਨੀ ਰਹੀ ਹੈ, ਉਸ ਧਰਤੀ ਦਾ ਖਿਡਾਰੀ ਹੈ। ਕਾਲੇ ਨੂਰ ਤੋਂ ਕਲਾ ਨੌਰ ਬਣਿਆ ਰਹੀ ਰਾਜਧਾਨੀ ਜੋ ਹਿੰਦੁਸਤਾਨ ਦੀ ਏ, ਜੇ ਧਰਤੀ ਤੇ ਹੋਈ ਦਾਜ ਪੋਸ਼ੀ ਅਕਬਰ ਦੀ ਮਹਾਨ ਦੀ ਏ। ਇਹ ਅੰਮ੍ਰਿਤ ਧਰ ਲਈ ਪੰਨ ਅਗਲੀ ਰੇਟ ਪਾਉਂਦਾ ਹੈ। 2 ਨੰਬਰ ਤੋਂ ਜੱਫਾ ਲਾਉਣ ਦਾ ਯਤਨ, ਸਾਹਮਣੇ ਮੁਕਾਬਲਾ ਹੋ ਗਿਆ ਤਾਂ ਲੋਕ ਮੱਲੀ ਕਹਿੰਦਾ ਕਿ ਪੁਆਇੰਟ ਅੰਮ੍ਰਿਤ ਅਰਲੀ ਪੰਨ ਦੇ ਖਾਤੇ ਦੇ ਵਿੱਚ ਜੁੜ ਗਿਆ। ਗੁਰਦਾਸਪੁਰ ਦਾ ਨੌਜਵਾਨ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀ ਕਬੱਡੀ ਸ਼ਿਕਾਰ ਮਾਛੀਆਂ ਵਾਲਾ ਮੱਤਾ, ਅੰਮ੍ਰਿਤਪਾਲ ਨਾਮ ਇਸ ਦਾ। ਲੋਕੀ ਕਹਿੰਦੇ ਮੱਤਾ ਜਿਸ ਵੇਲੇ ਰੇਡ ਪਾਉਂਦਾ ਫੜ ਨਹੀਂ ਦਿੰਦਾ ਲੱਤਾਂ ਵਿੱਚ ਮੈਦਾਨੇ, ਜਿਸ ਦੀਆਂ ਰੇਡਾਂ ਧੂੜਾਂ ਵਾਰਦੀਆਂ। ਕਬੱਡੀ ਦੇ ਵਿੱਚ ਗੱਲਾਂ ਹੁੰਦੀਆਂ ਮੱਤੇ ਸ਼ਿਕਾਰ ਦੀਆਂ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਇਹ ਮੱਤੇ ਦੇ ਖਾਤੇ ਦੇ ਵਿੱਚ ਜੁੜ ਗਿਆ। ਕਾਕਾ ਸ਼ਾਹਬਾਦੀਆ ਬਟਾਲੇ ਦੇ ਲਾਗੇ ਨੌਜਵਾਨ ਦਾ ਸ਼ਾਹਬਾਦ ਪਿੰਡ ਹੈ। ਦੁਨੀਆਂ ਦੇ ਮਹਾਨ ਪ੍ਰਮੋਟਰ ਮੁਖਤਿਆਰ ਸਿੰਘ ਬੋਪਾ ਰਾਏ ਨੇ ਪਿਛਲੇ ਸਾਲ ਬਲਪੁਰੀਆਂ ਦੇ ਕਬੱਡੀ ਕੱਪ ਦੇ ਵਿੱਚ ਇਸ ਨੌਜਵਾਨ ਨੂੰ 1.25 ਲੱਖ ਦਾ ਬੁਲਟ ਮੋਟਰਸਾਈਕਲ ਦਿੱਤਾ ਹੈ। ਓਵਰ ਟੂ ਸਟੇਜ ਮਾਠ ਜਸਵੀਰ ਸਿੰਘ ਜੀ ਸਾਡੇ ਕੋਲ ਪਹੁੰਚਣੇ, ਧੰਨਵਾਦ ਮਿਹਰਬਾਨੀ। ਨਾਲ ਹੀ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਕੁਲਵੰਤ ਸਿੰਘ ਜੀ ਔਜਲਾ ਸਾਡੇ ਵਿਚਕਾਰ ਪਹੁੰਚੇ ਨੇ, ਜਿਹੜੇ ਕਿ ਪੰਜਾਬੀ ਦੇ ਪ੍ਰੋਫੈਸਰ ਨੇ ਔਰ ਲੰਮਾ ਸਮਾਂ ਜਿਹਨਾਂ ਨੇ ਰਣਧੀਰ ਕਾਲਜ ਕਪੂਰਥਲਾ ਵਿੱਚ ਸਿੱਖਿਆ ਦਾ ਚਾਨਣ ਦਾ ਮਿਆਰ ਵੰਡਿਆ। ਸੋ ਸਾਡੇ ਵਿਚਕਾਰ ਪਹੁੰਚੇ ਨੇ ਪ੍ਰੋਫੈਸਰ ਔਜਲਾ ਸਾਹਿਬ, ਧੰਨਵਾਦ ਹੈ। ਨਾਲ ਦੀ ਨਾਲ ਸਾਡੇ ਕੋਲ ਸਾਡੇ ਜੈਲੇ ਵੀਰ ਦੇ ਸਹੁਰੇ ਪਰਿਵਾਰ ਦੇ ਵਿੱਚੋਂ ਦਰ ਗੁਰਚਰਨ ਸਿੰਘ ਜੀ ਹਰ ਰੀਮਪੁਰ, ਕਰਮ ਸਿੰਘ ਜੀ ਲੰਬਰਦਾਰ ਹਰੀਮਪੁਰ ਤੋਂ, ਪਰਮਜੀਤ ਸਿੰਘ ਜੀ ਹਰੀਮਪੁਰ ਮੈਦਾਨ ਦੇ ਨਾਲ ਜੁੜੇ ਹੋਏ ਨੇ, ਪਹੁੰਚੇ ਨੇ, ਧੰਨਵਾਦ ਹੈ। ਅਗਲੀ ਰੇਡ ਪਾਉਂਦਾ ਸੋਨੂੰ ਗੁੱਜਰ ਟਿੱਬੇ ਪਿੰਡ ਦਾ ਜੰਪਲ, ਅੱਗੇ ਨੂੰ ਵਧਿਆ ਹੋਇਆ। ਚੱਲੋ ਕੇ ਚੱਲਣਾ ਹੀ ਜ਼ਿੰਦਗੀ ਹੈ, ਵਧੋ ਕੇ ਵਧਣਾ ਹੀ ਜ਼ਿੰਦਗੀ ਦਾ ਪਹਿਲਾ ਪੜਾਅ, ਕਰੇ ਹੋਸ਼ ਤੇ ਬਣ ਜਾਏ ਪੱਥਰ ਤੋਂ ਮੋਦੀ ਜੇ ਕਰ ਰਹੇ ਬੋਝ, ਰਹਿ ਜਾ ਬੱਟੇ ਦਾ ਬੱਟਾ। ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਖਿਡਾਰੀ ਬਣਨ ਦੇ ਲਈ ਤੜਕੇ ਉੱਠਣਾ ਪੈਂਦਾ। ਜਦੋਂ ਮੰਦਰਾਂ ਦੇ ਵਿੱਚ ਪੰਡਿਤ ਰਾਮ ਰਾਮ ਦੀ ਗੱਲ ਕਰਦੇ ਹੈ, ਜਦੋਂ ਗੁਰੂ ਘਰਾਂ ਦੇ ਵਿੱਚ ਭਾਈ ਰੱਬ ਦੀ ਗੱਲ ਕਰਦੇ ਹੈ, ਜਦੋਂ ਮਸੀਤਾਂ ਵਿੱਚ ਮਲਾਣੇ ਪਹਿਲੇ ਪੱਕ ਦੀ ਨਵਾਜ਼ ਦੀ ਗੱਲ ਕਰਦੇ ਹੈ, ਉਦੋਂ ਮੈਦਾਨ ਦੇ ਵਿੱਚ ਆਉਣਾ ਪੈਂਦਾ, ਤਾਂ ਬੰਦਾ ਖਿਡਾਰੀ ਬਣਦਾ। ਮਿਟਾ ਦੇ ਆਪਣੀ ਹਸਤੀ ਕੋ ਅਗਰ ਮੁਰਤਬਾ ਚਾਹੀਏ, ਦਾਣਾ ਖਾਕ ਮੇਂ ਮਿਲਕਰ ਗੁਲੂ ਗੁਲਜ਼ਾਰ ਹੋਤਾ ਹੈ। ਅਜਮੇਰ ਖਜਾਲੇ ਪਿੰਡ ਦਾ ਜੰਪਲ, ਜਿਹੜਾ 2012 ਦੇ ਵਿੱਚ ਹਜ਼ੂਰ ਸਾਹਿਬ ਦੇ ਕਬੱਡੀ ਕੱਪ ਦੇ ਵਿੱਚ ਨੌਰਥ ਕਬੱਡੀ ਫੈਡਰੇਸ਼ਨ ਆਫ ਇੰਡੀਆ ਦਾ ਬੈਸਟ ਜਾਫੀ ਬਣਿਆ ਸੀ, ਅੱਜ ਫਿਰ ਜੱਫੇ ਦੀ ਗੱਲ ਕਰਦਾ ਹੋਇਆ। ਖਜਾਲਾ ਪਿੰਡ ਹੈ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ, ਉਹ ਧਰਤੀ ਜਿੱਥੇ ਮੀਰੀ ਪੀਰੀ ਦੇ ਮਾਲਕ ਨੇ ਕਹਿੰਦੇ ਨੇ ਕਿ ਮੁੱਢ ਬਣ ਕੇ ਰਿਆੜਕੀ ਦਾ ਮੁੱਢ ਬੰਨਿਆ, ਔਰ ਜਿੱਥੇ ਸੋਭਾ ਸਿੰਘ ਪੈਦਾ ਹੋਇਆ। ਨੀ ਤੂੰ ਕਦੇ ਕਦੇ ਸਿਆਲਾਂ ਵਾਲੀ ਹੀਰ ਲੱਗਦੀ, ਸੋਭਾ ਸਿੰਘ ਦੀ ਬਣਾਈ ਤਸਵੀਰ ਲੱਗਦੀ। ਅਗਲੀ ਕਬੱਡੀ ਚਾਕਾਂ ਵਾਲੀ ਦਾ ਮੰਨਾ, ਗੁਰਦਾਸਪੁਰ ਦਾ ਨੌਜਵਾਨ ਅਗਲੀ ਕਬੱਡੀ ਪਾਉਂਦਾ। ਜੇ ਪਿੰਡੇ ਦੇ ਵਿੱਚ ਕਬੱਡੀ ਹੋਵੇ, ਬੰਦਾ 25 ਰੁਪਈਆਂ ਦਾ ਕੱਛਾ ਪਾ ਕੇ ਵੀ ਕਬੱਡੀ ਖੇਡ ਸਕਦਾ। ਪਿੰਡੇ ਵਿੱਚ ਕਬੱਡੀ ਨਾ ਹੋਵੇ ਤੇ ਬੰਦਾ 2500 ਦਾ ਐਡੀਡਾਸ ਕੰਪਨੀ ਦਾ ਕੱਛਾ ਪਾ ਕੇ ਵੀ ਕਬੱਡੀ ਨਹੀਂ ਖੇਡ ਸਕਦਾ। ਸਾਡੇ ਕਰਨਵੀਰ ਸਿੰਘ ਜੀ ਕੇਵੀ ਸਾਹਿਬ, ਸਰਦਾਰ ਗੁਲਜ਼ਾਰ ਸਿੰਘ ਜੀ ਸਾਬਕਾ ਮੰਤਰੀ ਪੰਜਾਬ ਦੇ ਲਖਤੇ ਜਿਗਰ, ਅੱਜ ਦੇ ਮੁੱਖ ਮਹਿਮਾਨ ਨੇ ਸਰਵ ਸਿੰਘ ਜੀ ਗੇਲਾ, ਕ੍ਰਾਂਤੀ ਸੈਨਾ ਪੰਜਾਬ ਦੇ ਪ੍ਰਧਾਨ ਸਾਡੇ ਕੋਲ ਪਹੁੰਚੇ ਨੇ, ਧੰਨਵਾਦ ਹੈ। ਗਿੱਲ ਸਾਹਿਬ ਪ੍ਰਧਾਨ ਕ੍ਰਾਂਤੀ ਸੈਨਾ ਪੰਜਾਬ ਸਾਡੇ ਕੋਲ ਪਹੁੰਚੇ ਨੇ, ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਫੁੱਲਾਂ ਦੇ ਨਾਲ, ਔਰ ਮਨਮੈਂਟੋ ਦੇ ਕੇ ਵੈਲਕਮ ਕੀਤਾ ਜਾ ਰਿਹਾ ਪੂਰੇ ਕਲੱਬ ਦੇ ਵੱਲੋਂ। ਵੈਲਕਮ ਜੀ ਆਇਆਂ ਨੂੰ, ਗਿੱਲ ਸਾਹਿਬ ਪ੍ਰਧਾਨ ਕ੍ਰਾਂਤੀ ਸੈਨਾ ਪੰਜਾਬ ਜੀ ਚੌਹਾਨ ਸਾਹਿਬ। ਹਾਂਜੀ, ਆਪਣੇ ਗੁਰਦੇਵ ਮਿੱਠਾ ਜੀ ਜਰਨੈਲ ਸਿੰਘ ਜੀ ਤੋਂ ਪੁੱਛ ਕੇ ਅਗਲੇ ਕਮੈਂਟੇਟਰ ਦੀ ਅਨਾਊਂਸਮੈਂਟ ਕੀਤੀ ਜਾਵੇ। ਮੇਰਾ ਖਿਆਲ ਬਿਹਾਰੀਪੁਰ ਦੇ ਬਿੱਟੂ ਉਹਨੇ ਕਮੈਂਟਰੀ ਕਰਨੀ ਹੈ ਅਗਲੇ ਮੈਚ ਦੇ ਵਿੱਚ, ਉਹ ਤਿਆਰ ਰਹਿਣਗੇ। ਇੱਧਰ ਨੌਜਵਾਨ ਅੰਮ੍ਰਿਤ ਅਗਲੀ ਕਬੱਡੀ ਪਾਉਂਦਾ, ਇਹ ਅੰਮ੍ਰਿਤ ਅਰਲੀ ਪੰਨ ਅਗਲੀ ਕਬੱਡੀ ਪਾਉਂਦਾ। ਇੱਕ ਪਾਸੇ ਮੱਲੀ ਗੋਸਲ ਹੈ, 2 ਨੰਬਰ ਤੇ ਗੁਰਜੰਟ ਹੈ। ਲਾਓ ਜੱਫਾ, ਭੁਲੇਖੇ ਦੇ ਵਿੱਚ ਹੀ ਨੰਬਰ ਗਵਾ ਲਿਆ, ਪਰ ਜਦੋਂ ਸਮਾਂ ਬੀਤ ਜਾਂਦਾ ਬੰਦਾ ਮੁੱਠੀਆਂ ਮੀਚਦਾ ਰਹਿ ਜਾਂਦਾ। ਕੱਚੇ ਘੜੇ ਨੂੰ ਸੋਹਣੀ ਟਨਕਾ ਲੈਂਦੀ ਤੇ ਡੁੱਬਦੀ ਨਾ, ਕੱਚਾ ਦੇਖ ਨਾ ਲਿਆ ਟਨਕਾ ਕੇ ਤੇ ਵਕਤੋਂ ਮੈਂ ਖੁੰਝ ਗਈ।
हाफ टाइम हो गया मली साहब ते पॉइंट 28 पॉइंट ने हुण तक शहीद भगत सिंह दसी वे नौजवान दिस नहीं रहा साहब कि किन्ने पॉइंट ने साढ़े 15 पॉइंट ने संत बाबा हरनाम सिंह कबड्डी क्लब रामपुर खेड़े दी सजे हाथ ते खब्बे हाथ 11 पॉइंट ने शहीद भगत सिंह कबड्डी क्लब परमजीतपुर दे बड़ा फसड़ा है वो लाया जाएगा मोठा वाली जा सोनी एक पासे लाइनमैन होगा ते दूजे लाइनमैन जिहड़े है वह भी मैदान दे विच आ जाण साढ़े बहुत ही सत्कारयोग सर करमजीत सिंह जी के बी साहब डडविंडी वाले जिन्हों वालों 11,000 रुपया कलगीधर कबड्डी क्लब भुलाने वास्ते बहुत वड्डा मान सम्मान दिता गया मैं दिलों दी गहराइयां तो पूरे क्लब दे वल्लों और सरदार तरसेम के महान खिडारी बिक्रमजीत सिंह बेका तलवंडी चौधरियां दी धरती दा वह भी साडे दरमियान पहुंच चुका है तलवंडी चौधरियां वाला बेका और मैं अपनी कलम तो लिखा सी कि बेका तलवंडी पम्मा मंगूपुर दा लेंदे जदों अंक पिछे घटा उड़दा ते सामने नौजवान काके शाहबादी ने रेड पाई है इधर नौजवान ने जफा लाने का यतन किया है पर पॉइंट शहीद भगत सिंह कबड्डी क्लब परमजीतपुर के खाते जुड़ता हुआ है अगली कबड्डी ਇਹ ਜੂਲੀ ਬਲਪੁਰੀਆਂ ਵਾਲਾ ਗੁਰਦਾਸਪੁਰੀਆ ਨੌਜਵਾਨ ਅਗਲੀ ਕਬੱਡੀ ਪਾਉਂਦਾ ਹੈ ਸਰੀਰ ਮਿਹਨਤ ਦੇ ਨਾਲ ਹੋਵੇ ਚੰਡਿਆ ਪੰਟ ਗੁੰਦਵੇਂ ਬਦਨ ਹੋਵੇ ਗੰਡਿਆ ਕੱਖ ਨਹੀਂ ਉਹ ਹੁੰਦਾ ਇੱਥੇ ਰਹਿਮਤਾਂ ਤੋਂ ਬਿਨਾਂ ਰੱਬ ਦੀ ਵੀ ਸਿਰ ਤੇ ਨਿਗਾਹ ਚਾਹੀਦੀ ਜੱਗ ਉੱਤੇ ਹੋਵੇ ਜੇ ਖੇਡਣੀ ਕਬੱਡੀ हाँ जी आ जड़ी स्टेज है ये सबका कबड्डी खिडारियों वास्ते लाई गई है सज्जे हाथ जड़ी स्टेज है सबका कबड्डी खिडारी जिन्होंने अज सन्मानित करना है उन्होंने वास्ते लाई गई है सोनू गुजर की अगली कबड्डी है एक पासे जिंदीतर पल्ला उधर नौजवान मली गोसल मुकाबला होया पॉइंट परमजीतपुर के खातर जुड़ गया है अगली कबड्डी फौजी भोले के गुरदासपुर का माण है अगे बढ़ के कबड्डी पाउंदा है भोले के पिंड जमया है गुरदासपुर का माण है कनेडा दे विच खेड के अपने पिंड की बनाई शान है कदी माझे दे विच खेड़दा है कदी दुआबे दे कप्पां विच छौंदा है जहान यारा फौजी भोले के दा नित कबड्डी का बेस्ट रेडर कहाउंदा है पॉइंट रेडर के खाते दे विच पॉइंट फौजी भोले के दे खाते दे विच जुड़ गया अमृत अरली पन अगली कबड्डी पाउंदा है लगातार कबड्डियां पा रहा मैदान दे विच नौजवान एक पासे जिंदी तरपला दो नंबर ते सत्ता मली गोसल ते गुरजंत खैरा चार जाफी नौजवान बड़े तकड़े जाफी है जिन्होंने इन्हों के मैच देखे है उन्होंने पता है कि यह टीम जड़ी है सज्जे हाथ खेड रही है दुनिया की किसी भी टीम नू हरा सकती है पॉइंट रेडर के खाते में जुड़ता हुआ है पॉइंट जड़ा है वह परमजीतपुर के खाते में ये दूए पासे भी टीम जड़ी है बड़ी तकड़ी है माझे दे मजाल उहदे विच भी खेड रहे हैं तो सामने नौजवान हरमन गोसल अगली कबड्डी पाउंदा है एक पासे सोनू पाकिस्तानी दो नंबर से अजमेर खजाला जफा लाने का यतन होया लागे या कैंची जो कैंची विच होवे बंदा घुटिया फिर उस वेले जांदा नहीं छुटिया जफा चज ना जे लगे गंड पूरी पूरी बजे पर एक भी नहीं जांदा फिर पुटिया फिर उस वेले जांदा नहीं छुटिया काका शाहबादिया एक गुरदासपुरिया नौजवान बटाले दे एरिए दा खिडारी अगली रेड पाउंदा पिछले साल बुलट मुड़िया इस नौजवान नूं जिन्होंने प्रीत कबड्डी नाल पाईए खिडारी कबड्डी ने बड़ा स्टार दिते ने जहाजा विच झूटे लैंदे विदेशी जाके खेलदे माण प्रवासियां ने बेशुमार दिते ने किसे नूं बुलट ते किसे नूं सफारी मिले
I-20 ਸਕਾਉਂਡਾ ਦੇ ਉੱਤੇ ਚਾਰ ਦਿੱਤੇ ਨੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਪੁਆਇੰਟ ਕਾਕੇ ਸ਼ਾਹ ਬਾਜੀਏ ਦੇ ਖਾਤੇ ਦੇ ਵਿੱਚ ਜੁੜ ਗਿਆ ਅਗਲੀ ਕਬੱਡੀ ਪਾਉਣ ਦੇ ਲਈ ਆ ਨੌਜਵਾਨ ਬਘੇਲ ਸਿੰਘ ਬਲਪੁਰੀਆਂ ਅਗਲੀ ਕਬੱਡੀ ਪਾਉਂਦਾ ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਪਿੰਡੇ 'ਚ ਫੁਰਦੀ ਜੇ ਬਾਜ ਵਰਗੀ ਹੋਵੇ ਹੱਥਾਂ ਦੀ ਪਕੜ ਜੇ ਮਜ਼ਬੂਤ ਲੋਕੋ ਜਵਾਨੀ ਉੱਡਣੇ ਪਰਿੰਦੇ ਫਿਰ ਘੇਰ ਫੜਦੀ ਜੇ ਖੇਡ ਕਬੱਡੀ ਜਹਾਨ ਜਾਰਾ ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ ਕਾਲੀ ਨੇ ਜੱਫਾ ਲਾਇਆ ਪਰਮਜੀਤਪੁਰ ਦੇ ਲਈ ਅਗਲੀ ਕਬੱਡੀ ਸੋਨੂੰ ਗੁੱਜਰ ਟਿੱਬੇ ਪਿੰਡ ਦਾ ਜੰਪਲ ਮਾਪਿਆਂ ਨੇ ਰੂਹ ਨਾਲ ਪਾਲਿਆ ਹੋਇਆ ਪੁੱਤ ਕਬੱਡੀ ਦਾ ਖਿਡਾਰੀ ਬਣ ਗਿਆ ਇਹ ਪੁੱਤ ਹੱਡਾਂ ਤੇ ਨਹੀਂ ਵਿਕਦੇ ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ ਇਹ ਦੇਣ ਹੈ ਮੇਰੇ ਦਾਦੇ ਦੀ ਜਿਹਨੂੰ ਕਹਿੰਦੇ ਨੇ ਕਰਤਾਰ ਕੁੜੇ ਇਹ ਪੁੱਤ ਹੱਡਾਂ ਤੇ ਨਹੀਂ ਵਿਕਦੇ ਆ ਨੌਜਵਾਨ ਜਿੰਦੀਦਰ ਪੱਲਾ ਜੱਫਾ ਲਾਉਣ ਦਾ ਯਤਨ ਕੀਤਾ ਹੱਟ ਉਹ ਨੌਜਵਾਨਾਂ ਕੋਈ ਗੱਲ ਨਹੀਂ ਉਹੀ ਜਿੱਤ ਦੇ ਬਾਜੀ ਵਿੱਚ ਦੁਨੀਆ ਜਿਹੜੇ ਜਿੱਤਣ ਲਈ ਬਾਜੀਆਂ ਹਾਰਦੇ ਨੇ ਉੱਠ ਖਾਲਸਾ ਗੁਰੂ ਦੇ ਲਾਲ ਤੈਨੂੰ ਵਾਜਾਂ ਵਿੱਚ ਸਰਹੰਦ ਦੇ ਮਾਰਦੇ ਨੇ ਉੱਠ ਖਾਲਸਾ ਗੁਰੂ ਦੇ ਲਾਲ ਤੈਨੂੰ ਵਾਜਾਂ ਵਿੱਚ ਸਰਹੰਦ ਦੇ ਮਾਰਦੇ ਨੇ ਅਜਿਹਾ ਨੌਜਵਾਨ ਯੂਲੀ ਦੀ ਕਬੱਡੀ ਹੈ ਅਗਲੀ ਕਬੱਡੀ ਯੂਲੀ ਪਾ ਰਿਹਾ ਗੁਰਦਾਸਪੁਰ ਦਾ ਨੌਜਵਾਨ ਬਘੇਲੇ ਦਾ ਭਰਾ ਦੋ ਭਰਾ ਕਬੱਡੀ ਖੇਡਦੇ ਨੇ ਇੱਕੋ ਟੀਮ ਵੱਲੋਂ ਕਿੰਨੀ ਕਰਮਾਂ ਵਾਲੀ ਮਾਂ ਹੋਵੇਗੀ ਜਿਹਦੇ ਦੋ ਪੁੱਤ ਖਿਡਾਰੀ ਨੇ ਸਾਹਮਣੇ ਨੌਜਵਾਨ ਨੇ ਪੁਆਇੰਟ ਹਾਸਲ ਕੀਤਾ ਪੁਆਇੰਟ ਰੇਟਰ ਦੇ ਖਾਤੇ ਦੇ ਵਿੱਚ ਪੁਆਇੰਟ ਸੰਤ ਬਾਬਾ ਹਰਨਾਮ ਸਿੰਘ ਕਬੱਡੀ ਕਲੱਬ ਰਾਮਪੁਰ ਖੇੜਾ ਦੇ ਖਾਤੇ ਦੇ ਵਿੱਚ ਜੁੜ ਗਿਆ ਅਗਲੀ ਕਬੱਡੀ ਅੰਮ੍ਰਿਤ ਦੀ ਅਗਲੀ ਕਬੱਡੀ ਹੈ ਇਹ ਅੰਮ੍ਰਿਤ ਆਰਲੀ ਭੰਨ ਪਿੰਡ ਦਾ ਜੰਪਲ ਗੁਰਦਾਸਪੁਰ ਦਾ ਨੌਜਵਾਨ ਅਗਲੀ ਰੇਟ ਪਾਉਂਦਾ ਦਿੰਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ ਕਰ ਸ਼ੇਰ ਨਹੀਂ ਸਕਦੀ ਸ਼ੇਰ ਪੈਦਾ ਜੇਕਰ ਵਿੱਚ ਜ਼ਮੀਨ ਦੇ ਗਿੱਲ ਹੋਵੇ ਫਸਲ ਹੁੰਦੀ ਹੈ ਜ਼ਮੀਨ 'ਚੋਂ ਫੇਰ ਪੈਦਾ ਚੰਨ ਪੁੰਨਿਆਂ ਦਾ ਰਾਤ ਨੂੰ ਦਿਨ ਚਾੜੇ ਸਦਾ ਮੱਸਿਆ ਕਰਦੀ ਹਨੇਰ ਪੈਦਾ ਕੀਤੀ ਤਪੱਸਿਆ ਹੋਵੇ ਜਿਹਨਾਂ ਮਾਪਿਆਂ ਨੇ ਹੁੰਦੇ ਉਹਨਾਂ ਦੇ ਘਰ ਪਲੇਰ ਪੈਦਾ ਹੈਲੋ ਪੁਆਇੰਟ ਸਾਡੇ ਵਿਚਕਾਰ ਆ ਦੁਨੀਆਂ ਦੇ ਮਹਾਨ ਕਬੱਡੀ ਖਿਡਾਰੀ ਬਲਵਿੰਦਰ ਸਿੰਘ ਜੀ ਤੋੜ ਤਲਵੰਡੀ ਚੌਧਰੀਆਂ ਰਿਸ਼ਭ ਸਿੰਘ ਜੀ ਰੌਣਕੀ ਤਲਵੰਡੀ ਚੌਧਰੀਆਂ ਔਰ ਬਿੱਕਾ ਤਲਵੰਡੀ ਚੌਧਰੀਆਂ ਤਲਵੰਡੀ ਚੌਧਰੀ ਦੇ ਮਹਾਨ ਕਬੱਡੀ ਖਿਡਾਰੀ ਸਵਾਗਤ ਹੈ ਧੰਨਵਾਦ ਬਿੱਕਾ ਤਲਵੰਡੀ ਚੌਧਰੀਆਂ ਰੌਣਕੀ ਤਲਵੰਡੀ ਔਰ ਬਲਵਿੰਦਰ ਸਿੰਘ ਜੀ ਤੋੜਾ ਚੌਧਰੀ ਗੁਰਪੰਚ ਸਰਦਾਰ ਬਲਵਿੰਦਰ ਸਿੰਘ ਜੀ ਤੋੜ ਹੁਣ ਫੇਸਬੁੱਕ ਦੇ ਉੱਤੇ ਹੀ ਦਰਸ਼ਨ ਹੁੰਦੇ ਹੈ ਪਹਿਲਾਂ ਬਤੌਰ ਖਿਡਾਰੀ ਬਤੌਰ ਕੋਚ ਕਬੱਡੀ ਲਈ ਵੱਡੀਆਂ ਸੇਵਾਵਾਂ ਦਿੱਤੀਆਂ ਉਹਨਾਂ ਦੀ ਫੁੱਲਾਂ ਵਰਗੀ ਹਾਜ਼ਰੀ ਆ ਰੌਣਕੀ ਤਲਵੰਡੀ ਚੌਧਰੀਆਂ ਤੋਂ ਉੱਥੇ ਬਿਕਰਮਜੀਤ ਸਿੰਘ ਬਿੱਕਾ ਤਲਵੰਡੀ ਚੌਧਰੀਆਂ ਇਹਨਾਂ ਮਹਾਰਥੀਆਂ ਦਾ ਫਿਰ ਇੱਥੇ ਪਹੁੰਚਣ ਤੇ ਸਵਾਗਤ ਹੈ ਤੇ ਸਾਹਮਣੇ ਮੱਤਾ ਸ਼ਿਕਾਰ ਮਾਸ਼ੀਆਂ ਵਾਲਾ ਅਗਲੀ ਕਬੱਡੀ ਪਾਉਂਦਾ ਹੈ ਸਾਂਭਿਆ ਹੋਇਆ ਸਰੀਰ ਪੈਂਦਾ ਜ਼ੋਰ ਤੇ ਜਵਾਨੀ ਤਾਂ ਸਾਂਭਣਾ ਹੋਵੇ ਜੇ ਪਲੇਅਰ ਬਣਨਾ ਬਿਨਾਂ ਹੌਸਲੇ ਦੇ ਖੇਡਾਂ ਖੇਡ ਹੁੰਦੀਆਂ ਨਹੀਂ ਪੈਂਦਾ ਯਾਰੋ ਸ਼ੇਰ ਬਣਨਾ ਸਾਹਮਣੇ ਕਾਲੀ ਨੇ ਜੱਫਾ ਲਾਉਣ ਦਾ ਯਤਨ ਕੀਤਾ ਆਹ ਨੌਜਵਾਨ ਨੇ ਪੁਆਇੰਟ ਹਾਸਲ ਕਰ ਲਿਆ ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ ਪੁਆਇੰਟ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਪਰਮਜੀਤਪੁਰ ਦੇ ਖਾਤੇ ਦੇ ਵਿੱਚ ਜੁੜ ਗਿਆ ਤਿੰਨ ਹਿੱਸੇ ਮੈਚ ਦੇ ਖਤਮ ਹੈ ਅਗਲੀਆਂ ਟੀਮਾਂ ਗੁਰਦੇਵ ਟਿੱਬਾ ਜੀ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਬਾਹਰ ਦਿਓ ਇਸ ਮੈਚ ਤੋਂ ਬਾਅਦ ਸਾਡੇ ਜਸਵੀਰ ਸਿੰਘ ਜੀ ਥਿੰਦ ਔਰ ਬੂਟਾ ਸਿੰਘ ਜੀ ਗਿੱਲ ਸਾਹਿਬ ਉਹਨਾਂ ਵੱਲੋਂ ਜੈਲੇ ਭੁਲਾਣੇ ਦਾ ਸੋਨੇ ਦੀ ਚੈਨੀ ਦੇ ਨਾਲ ਸਨਮਾਨ ਹੋਵੇਗਾ ਮੱਲੀ ਸਾਹਿਬ ਇਹ ਤਿਆਰੀਆਂ ਆਪਾਂ ਕਰ ਲਈਏ ਮੈਂ ਓਵਰ ਟੂ ਉਸਤਾਦ ਸੁਖਬੀਰ ਸਿੰਘ ਹਾਂਜੀ ਨਾਣਾ ਤਲਵੰਡੀ ਚੌਧਰੀਆਂ ਮੈਂ ਨਾਣੇ ਭਾਜੀ ਨੂੰ ਕਿਹਾ ਸੀ ਕਿ ਤੁੜ ਸਾਹਿਬ ਦੇ ਕਿਤੇ ਦਰਸ਼ਨ ਕਰਵਾ ਦਿਓ ਅੱਜ ਦਰਸ਼ਨ ਹੋ ਗਏ ਆ ਬਲਵਿੰਦਰ ਤੁੜ ਜੀ ਇੱਕ ਵਾਰੀ ਫਿਰ ਜੀਆਂ ਆਖਾਂਗੇ ਨਾਣਾ ਤਲਵੰਡੀ ਜਿਹਨੇ ਫਲੌਰ ਦੇ ਕਿਲੇ ਦੇ ਵਿੱਚ 2007 ਦੇ ਵਿੱਚ ਸੱਤ ਪੁੱਠੀਆਂ ਕੈਂਕੀਆਂ ਮਾਰ ਕੇ ਕਬੱਡੀ ਨੂੰ ਇੱਕ ਨਵੀਂ ਤਕਨੀਕ ਦਿੱਤੀ ਤੇ ਸਾਹਮਣੇ ਜੱਫਾ ਲੱਗ ਗਿਆ ਔਰ ਪੁਆਇੰਟ ਰੇਟਰ ਦੇ ਖਾਤੇ ਦੇ ਵਿੱਚ ਪੁਆਇੰਟ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਰਮਜੀਤਪੁਰ ਦੇ ਖਾਤੇ ਦੇ ਵਿੱਚ ਪੁਆਇੰਟ ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਨਹੀਂ ਸੰਤ ਬਾਬਾ ਹਰਨਾਮ ਸਿੰਘ ਕਬੱਡੀ ਕਲੱਬ ਰਾਮਪੁਰ ਖੇੜਾ ਦੇ ਖਾਤੇ ਵਿੱਚ ਜੁੜਦਾ ਹੋਇਆ ਪੁਆਇੰਟ ਅਗਲੀ ਕਬੱਡੀ ਅੰਮ੍ਰਿਤ ਦੀ ਕਬੱਡੀ ਹੈ
ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਪਿੰਡੇ ਚ ਫੁਰਦੀ ਜੇ ਬਾਜ ਵਰਗੀ ਹੋਵੇ ਹੱਥਾਂ ਦੀ ਪਕੜ ਜੇ ਮਜ਼ਬੂਤ ਲੋਕੋ ਜ਼ਬਾਨੀ ਉੱਡਣੇ ਪਰਿੰਦੇ ਘੇਰ ਫੜਦੀ ਦੁਨੀਆਂ ਆਪਣੀ ਥਾਂ ਤੋਂ ਨਹੀਂ ਹਿਲਦੀ ਜਦੋਂ ਮੈਚ ਦੇਖਣ ਲਈ ਆਣ ਖੜਦੀ ਥੋੜੀ ਖੇਡ ਕਬੱਡੀ ਚ ਹਾਂ ਨਜ਼ਾਰਾ ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ ਤੇ ਸਾਹਮਣੇ ਮੱਲੀ ਗੋਸਲ ਜੱਫਾ ਲਾਉਣ ਦਾ ਯਤਨ ਕਰਦਾ ਹੋਇਆ ਪਰ ਅੰਮ੍ਰਿਤ ਅਰਲੀ ਪੰਨ ਪਹੁੰਚ ਗਿਆ ਟਿਕਾਣੇ ਪਰ ਨੌਜਵਾਨ ਨੇ ਨਹੀਂ ਜਾਣ ਦਿੱਤਾ ਜਿਵੇਂ ਕਹਿੰਦੇ ਹੁੰਦੇ ਆ ਕਿ ਜੱਟ ਆਇਆ ਆਈ ਤੇ ਸੁਹਾਗੇ ਉੱਤੇ ਮਾਨ ਨਹੀਂ ਲੰਘ ਜਾਵੇ ਹਾਥੀ ਫਿਰ ਪੂਛ ਦਿੰਦਾ ਜਾਣ ਨਹੀਂ ਇਹ ਮੱਲੀ ਦਾ ਗੋਸਲਾ ਪਿੰਡ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੁਆਇੰਟ ਜਾਫੀ ਦੇ ਖਾਤਰ ਵਿੱਚ ਜੁੜ ਗਿਆ ਅਗਲੀ ਕਬੱਡੀ ਫੌਜੀ ਭੋਲੇ ਕੇ ਡਬਲ ਟੱਚ ਦਾ ਇਸ਼ਾਰਾ ਰੈਫਰੀ ਸਾਹਿਬ ਵੱਲੋਂ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਪੁਆਇੰਟ ਸੰਤ ਬਾਬਾ ਹਰਨਾਮ ਸਿੰਘ ਕਬੱਡੀ ਕਲੱਬ ਰਾਮਪੁਰ ਖੇੜਾ ਹੁਸ਼ਿਆਰਪੁਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਆਹ ਨੌਜਵਾਨ ਸੋਨੂ ਗੁੱਜਰ ਅਗਲੀ ਕਬੱਡੀ ਪਾਉਂਦਾ ਮਾਰੀ ਹੋਈ ਥਾਪੀ ਰੇਡ ਪੈਂਦੀ ਥਾਪੀ ਮਾਰ ਕੇ ਪੈਂਦੀ ਤੁਰਨੀ ਬਾਂਕੀ ਤੋਰ ਫਿਰ ਟੱਚ ਇੱਕ ਨੂੰ ਮਾਰ ਕੇ ਕੱਟਣਾ ਹੰਧਿਆਂ ਵੱਲ ਨੂੰ ਮੋੜ ਜੇ ਪੁਆਇੰਟ ਰੇਡਰ ਲੈ ਜਾਵੇ ਗੱਲ ਹੋ ਜਾਏ ਹੋਰ ਤੋਂ ਹੋਰ ਜੇ ਜਾਫੀ ਜੱਫਾ ਲਾ ਦੇਵੇ ਦੇਵੇ ਕੁੱਕੜ ਵਾਂਗ ਮਰੋੜ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਪੁਆਇੰਟ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਪਰਮਜੀਤਪੁਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਹਰਮਨ ਗੋਸਲ ਅਗਲੀ ਕਬੱਡੀ ਪਾਉਂਦਾ ਹੋਇਆ ਹੁਸ਼ਿਆਰਪੁਰ ਵੱਲੋਂ ਅੱਗੇ ਨੂੰ ਵੱਧ ਕੇ ਨੌਜਵਾਨ ਨੇ ਕਬੱਡੀ ਪਾਈ ਹੈ ਜਵਾਨੀ ਕਬੱਡੀ ਖੇਡ ਕੇ ਸ਼ੂਕਦੀ ਏ ਜਿਵੇਂ ਕਿਸੇ ਸਾਗਰ ਦੀ ਸੱਲ ਹੁੰਦੀ ਕੋਈ ਰੇਡਾਂ ਪਾ ਕੇ ਦਿਲ ਲੁੱਟੇ ਕਿਤੇ ਜੱਫੇ ਲਾ ਕੇ ਧਰਤੀ ਮੱਲ ਹੁੰਦੀ ਹੋਰ ਕਿਸੇ ਖੇਤਰ ਵਿੱਚ ਨਹੀਂ ਬਣਦੀ ਜਿਵੇਂ ਕਬੱਡੀ 'ਚ ਬਣੀਓ ਪੰਜਾਬੀ ਦੀ ਭੱਲ ਹੁੰਦੀ ਜਹਾਨ ਯਾਰਾ ਗਰਾਉਂਡਾਂ ਨੂੰ ਹੁਸਨ ਚੜ੍ਹਦਾ ਜਦੋਂ ਖੇਡ ਕਬੱਡੀ ਦੀ ਗੱਲ ਹੁੰਦੀ ਤੇ ਸਾਹਮਣੇ ਨੌਜਵਾਨ ਕਾਕਾ ਸ਼ਾਹ ਵਧੀਆ ਇੱਧਰ ਨੌਜਵਾਨ ਨੇ ਚੱਕਿਆ ਗਿੱਟਾ ਜਿੰਦੀ ਨਹੀਂ ਜੱਫਾ ਲਾ ਸਕਿਆ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਅਗਲੀ ਕਬੱਡੀ ਆ ਨੌਜਵਾਨ ਜੂਲੀ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਮਹਾਨ ਖਿਡਾਰੀ ਜਿਨ੍ਹਾਂ ਦਾ ਅੱਜ ਸਨਮਾਨ ਕੀਤਾ ਜਾਣਾ ਉਹਨਾਂ ਨੂੰ ਸਟੇਜ ਤੇ ਬਿਠਾਇਆ ਜਾ ਰਿਹਾ ਹੈ ਜਿੱਥੇ ਅੱਜ ਬਲਵਿੰਦਰ ਤੁਰ ਦਾ ਸਨਮਾਨ ਹੋਣਾ ਜਗਦੀਪ ਪਾਂਜੀ ਦਾ ਸਨਮਾਨ ਹੋਣਾ ਰੌਣਕੀ ਤਲਵੰਡੀ ਚੌਧਰੀਆਂ ਦਾ ਸਨਮਾਨ ਹੋਣਾ ਬਿਕਰਮਜੀਤ ਸਿੰਘ ਬਿੱਗਾ ਤਲਵੰਡੀ ਚੌਧਰੀਆਂ ਦਾ ਸਨਮਾਨ ਹੋਣਾ ਦੇਵ ਖਹਿੜਾ ਜੀ ਦਾ ਸਨਮਾਨ ਹੋਣਾ ਰੂਪੀ ਟਿੱਬਾ ਜੀ ਦਾ ਸਨਮਾਨ ਹੋਣਾ ਇਹਨਾਂ ਖਿਡਾਰੀਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆ ਜਿਨ੍ਹਾਂ ਨੇ ਕਬੱਡੀ ਖੇਡ ਕੇ ਆਪਣੇ ਨਗਰਾਂ ਦੇ ਨਾਮ ਦੁਨੀਆਂ ਤੇ ਰੌਸ਼ਨ ਕੀਤੇ ਸਰਵਣ ਬਲ ਜੀ ਪੰਜਾਬੀ ਦਾ ਸ਼ਾਇਰ ਕਹਿੰਦਾ ਨਿੱਤ ਜੰਮਦੇ ਨੇ ਜੋ ਨਾ ਹੁੰਦੇ ਕਿਸੇ ਕੰਮ ਦੇ ਨਾਮੀ ਬੰਦੇ ਦੁਨੀਆਂ ਤੇ ਕਦੀ ਕਦੀ ਜੰਮਦੇ ਨਾਮੀ ਬੰਦੇ ਦੁਨੀਆਂ ਤੇ ਕਦੀ ਕਦੀ ਜੰਮਦੇ ਪ੍ਰੀਤਮ ਸਿੰਘ ਜੀ ਪ੍ਰੀਤਾ ਨਡਾਲਾ ਜੀ ਕਰਦਾ ਕਿ ਇਹਨਾਂ ਖਿਡਾਰੀਆਂ ਦੇ ਨਾਮ ਲਈ ਜਾਵਾਂ ਇੰਨਾ ਕੁ ਨਾਮ ਹੈ ਪੰਜਾਬ ਦੀ ਧਰਤੀ ਤੇ ਲੋਕੀ ਗੱਲਾਂ ਕਰਦੇ ਨੇ ਅੱਜ ਵੀ ਤੇ ਸਾਹਮਣੇ ਜੱਫਾ ਲਾਉਣ ਦਾ ਯਤਨ ਉੱਥੇ ਕਰਨਵੀਰ ਸਿੰਘ ਜੀ ਕੇਵੀ ਸਾਹਿਬ ਜਿਨ੍ਹਾਂ ਨੇ ਆਪਣੇ ਪਿਤਾ ਜੀ ਦੀ ਵਿਰਾਸਤ ਨੂੰ ਸਾਂਭਿਆ ਹੋਇਆ ਅੱਜ ਦੇ ਮੁੱਖ ਮਹਿਮਾਨ ਵੀ ਨੇ ਔਰ 11,000 ਦਾ ਯੋਗਦਾਨ ਵੀ ਪਾਇਆ ਕਰਨਵੀਰ ਸਿੰਘ ਜੀ ਕੇਰੀ ਕੇਵੀ ਸੁਲਤਾਨਪੁਰ ਲੋਧੀ ਸਾਬਕਾ ਚੇਅਰਮੈਨ ਨੇ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ ਦੇ ਉਹ ਧਰਤੀ ਜਿੱਥੇ ਬਾਬੇ ਨਾਨਕ ਨੇ ਪਰਮਾਤਮਾ ਦੀ ਸਭ ਤੋਂ ਵਧੀਆ ਡੈਫੀਨੇਸ਼ਨ ਕੇਵੀ ਸਾਹਿਬ ਮੂਲ ਮੰਤਰ ਰਚਿਆ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਹੈ ਤੇ ਸਾਹਮਣੇ ਕਾਕਾ ਸ਼ਾਹ ਵਧੀਆ ਰੇਡ ਪਾਉਂਦਾ ਤੇ ਇੱਧਰ ਨੌਜਵਾਨ ਜੱਫਾ ਲਾਉਣ ਦਾ ਯਤਨ ਕਰਦਾ ਗੁਰਜੰਟ ਦਾਤਰ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਪੁਆਇੰਟ ਜੁੜ ਗਿਆ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਪਰਮਜੀਤਪੁਰ ਦੇ ਖਾਤੇ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਆ ਨੌਜਵਾਨ ਹਰਮਨ ਗੋਸਲ ਅਗਲੀ ਕਬੱਡੀ ਪਾਉਂਦਾ ਸਾਂਭਿਆ ਹੋਇਆ ਸਰੀਰ ਅੱਗੇ ਨੂੰ ਵੱਧ ਕੇ ਨੌਜਵਾਨ ਨੇ ਟੱਚ ਮਾਰਿਆ ਤੇ ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ ਪੁਆਇੰਟ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਪਰਮਜੀਤਪੁਰ ਦੇ ਖਾਤੇ ਦੇ ਵਿੱਚ ਜੁੜ ਗਿਆ ਕਿਉਂਕਿ ਕਬੱਡੀ ਜਿਹੜੀ ਹੈ ਇਹ ਮੂਲ ਰੂਪ ਦੇ ਵਿੱਚ ਦੋ ਦੇਸ਼ਾਂ ਦੇ ਵਿੱਚ ਖੇਡੀ ਜਾਂਦੀ ਹੈ ਪਾਕਿਸਤਾਨ ਦੇ ਵਿੱਚ ਤੇ ਇੰਡੀਆ ਦੇ ਵਿੱਚ ਚੜ੍ਹਦੇ ਦੇ ਵਿੱਚ ਗੱਲਾਂ ਹੁੰਦੀਆਂ ਸਰਵਣ ਪ੍ਰੀਤ ਦੇ ਢਿੱਲੋਂ ਤੋਖੀ ਸਾਹ ਦੀਆਂ ਲੈਂਦਾ ਪੰਜਾਬ ਮੰਨਦਾ ਏ ਰਿਆਜ ਮਿਆਣੇ ਨੂੰ ਲੈਂਦੇ ਵਿੱਚ ਚੜ੍ਹਾਈ ਰਹੀ ਜੱਟ ਅਮੀਨੇ ਦੀ ਚੜ੍ਹਦਾ ਪੰਜਾਬ ਮੰਨਦਾ ਏ ਫਿੱਡੂ ਤੇ ਵੰਝ ਰਾਣੇ ਨੂੰ ਇਸ਼ਕ ਕਬੱਡੀ ਦੇ ਨਾਲ ਕਰਨਾ ਜਹਾਨ ਯਾਰਾ
ਵਿਰਸੇ ਚੋਂ ਮਿਲਿਆ ਏ ਪੰਜਾਬੀ ਲਾਣੇ ਨੂੰ, ਵਿਰਸੇ ਚੋਂ ਮਿਲਿਆ ਏ ਪੰਜਾਬੀ ਲਾਣੇ ਨੂੰ। ਅਗਲੀ ਕਬੱਡੀ ਆ ਨੌਜਵਾਨ ਯੂਲੀ ਪਲਪੁਰੀਆ ਅਗਲੀ ਰੇਡ ਪਾਉਂਦਾ ਹੈ, ਬੜਾ ਤੇਜ਼ ਤਰਾਰ ਖਿਡਾਰੀ ਹੈ ਕਿਉਂਕਿ ਜਿਹੜੇ ਕਬੱਡੀ ਦੇ ਮਾਹਰ ਨੇ ਉਹਨਾਂ ਨੂੰ ਪਤਾ ਹੈ ਕਿ ਮਧਰੇ ਕੱਦ ਦੇ ਖਿਡਾਰੀ ਜਿਹੜੇ ਉਹ ਵੀ ਟੀਮ ਦੀ ਜ਼ਰੂਰਤ ਹੋਇਆ ਕਰਦੇ ਹੈ। ਔਰ ਨੌਜਵਾਨ ਨੇ ਪੁਆਇੰਟ ਜਿਹੜਾ ਹਾਸਲ ਕਰ ਲਿਆ, ਪੁਆਇੰਟ ਜੁੜ ਗਿਆ ਸੰਤ ਬਾਬਾ ਹਰਨਾਮ ਸਿੰਘ ਕਬੱਡੀ ਕਲੱਬ ਰਾਮਪੁਰ ਖੇੜੇ ਦੇ ਖਾਤੇ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਲਈ ਕਾਕਾ ਸ਼ਾਹਬਾਦ ਦੀ ਧਰਤੀ ਦਾ ਅਗਲੀ ਰੇਡ ਪਾਉਂਦਾ ਗੁਰਦਾਸ ਦੁਈਆ, ਨੌਜਵਾਨ ਵਧਿਆ ਅੱਗੇ ਨੂੰ, ਜਾਫੀਆਂ ਦੇ ਵਿੱਚ ਜਿੰਦੀ ਵਰਗੇ ਨੌਜਵਾਨ ਸੱਦੇ ਵਰਗੇ ਨਾਲ ਹੀ ਮਲੀ ਗੋਸਲ ਵਰਗੇ ਤਿਆਰ ਵਰ ਤਿਆਰ ਨੇ, ਸੋਚਦੇ ਆ ਕਿ ਇਹਨੂੰ ਕਿੱਥੋਂ ਫੜੀਏ ਕਿਉਂਕਿ ਦਿਮਾਗ ਦੀ ਖੇਡ ਹੈ, ਜ਼ੋਰ ਦੀ ਖੇਡ ਹੈ, ਤਕਨੀਕ ਦੀ ਖੇਡ ਹੈ। ਸੱਤੇ ਨੇ ਯਤਨ ਕੀਤਾ ਪਰ ਪੁਆਇੰਟ ਜਿਹੜਾ ਪਰਮਜੀਤਪੁਰ ਦੇ ਖਾਤੇ ਦੇ ਵਿੱਚ ਜੁੜ ਗਿਆ। ਅਗਲੀਆਂ ਟੀਮਾਂ ਮਿੱਠਾ ਜੀ, ਅਗਲੀਆਂ ਟੀਮਾਂ ਨੂੰ ਕਾਲ ਕਰ ਦਿਓ। ਬਾਬਾ ਸੁਖਜੈਨ ਦਾਸ ਕਬੱਡੀ ਕਲੱਬ ਛਾਕਗੋਟਾ, ਜਿਸ ਟੀਮ ਦਾ ਮੈਚ ਆ ਮੇਜ਼ਬਾਨ ਟੀਮ ਭੁਲਾਣੇ ਦੇ ਨਾਲ ਹੁਣ ਜਾ ਰਿਹਾ, ਬੇਨਤੀ ਆ ਵੀ ਭੁਲਾਣਾ ਤੇ ਛਾਕਗੋਟਾ ਸਾਡੇ ਇੰਦਰਪਾਲ ਜੀ ਬਜਮਾ ਕਲਾਂ ਪੰਜਾਬ ਦੀ ਸਰਮੋਰ ਟੀਮ ਦੇ ਕੋਚ ਨੇ, ਬਾਬਾ ਸੁਖਜੈਨ ਦਾਸ ਜੀ ਕਬੱਡੀ ਕਲੱਬ ਛਾਕਗੋਟ ਬਜਮਾ ਕਲਾਂ। ਹਾਂਜੀ ਟੀਮ ਜੀ ਬਿੱਟੂ ਨੂੰ, ਜੀ ਬਿੱਟੂ ਨੂੰ, ਬਿੱਟੂ ਬਿਹਾਰੀਪੁਰ ਅਗਲੇ ਮੈਚ ਦੇ ਕਮੈਂਟੇਟਰ ਹੋਣਗੇ। ਬਿੱਟੂ ਬਿਹਾਰੀਪੁਰ ਤੂੰ ਆਪਣਾ ਮਾਈਕ ਸਾਹਿਬ, ਰੈਫਰੀ ਰਾਣਾ ਜੀ ਹੈ। ਹਾਂਜੀ 31 ਪੁਆਇੰਟ ਨੇ ਸ਼ਹੀਦ ਭਗਤ ਸਿੰਘ ਕਲੱਬ ਪਰਮਜੀਤਪੁਰ ਦੇ, ਔਰ 25 ਪੁਆਇੰਟ ਨੇ, ਸਾਢੇ 25 ਪੁਆਇੰਟ ਨੇ ਸੰਤ ਬਾਬਾ ਹਰਨਾਮ ਸਿੰਘ ਕਬੱਡੀ ਕਲੱਬ ਰਾਮਪੁਰ ਖੇੜੇ ਦੀ। ਮੈਚ ਦੇ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਸਨਮਾਨ ਕਰਨ ਜਾ ਰਹੇ ਹਾਂ, ਔਰ ਜਿਹੜਾ ਕਿ ਸਨਮਾਨ ਸਾਡੇ ਵੀਰ ਜੈਲੇ ਭੁਲਾਣੇ ਦਾ ਹੋਣ ਜਾ ਰਿਹਾ ਸੋਨੇ ਦੀ ਚੈਨ ਦੇ ਨਾਲ, ਔਰ ਜਿਹੜਾ ਕਿ ਸੁਖਵੀਰ ਸਿੰਘ ਜੀ ਥਿੰਨ ਦਾ, ਬੂਟਾ ਸਿੰਘ ਜੀ ਗਿੱਲ ਸਾਹਿਬ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਔਰ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਜਿਹੜੇ ਮੁੱਖ ਤੇ ਬੈਠੇ ਆ ਉਹ ਇਸ ਸਨਮਾਨ ਦੇ ਵਿੱਚ ਸ਼ਾਮਿਲ ਹੋਣਗੇ। ਲਾਲਜੀਤ ਸਿੰਘ ਜੀ ਆ ਟੈਸਟ, ਔਰ ਜਿਨ੍ਹਾਂ ਨੇ ਸਕੂਲ ਦੇ ਵਿੱਚ ਲੰਮਾ ਸਮਾਂ ਬਤੌਰ ਅਧਿਆਪਕਾ ਸਿੱਖਿਆ ਦਾ ਮਿਆਰ ਕੀਤਾ, ਔਰ ਅੱਜ ਪਹੁੰਚੇ ਹੋਏ ਨੇ ਸੁਖਵੀਰ ਸਿੰਘ ਜੀ ਆ ਟੈਸਟ, ਉਹਨਾਂ ਦਾ ਵੀ ਮਾਨ ਸਨਮਾਨ ਹੋਵੇਗਾ। ਦਾਰਾ ਹੈਲੋ ਨਾਲ ਨੇ ਜਨਾਬ ਸਾਡੇ ਗਿੱਲ ਸਾਹਿਬ ਆ, ਸਤਿਕਾਰਯੋਗਾ ਬੂਟਾ ਸਿੰਘ ਜੀ ਗਿੱਲ, ਅਮਰਜੀਤ ਸਿੰਘ ਜੀ ਮੰਗੀ ਚੇਅਰਮੈਨ ਨੇ ਕਲੱਬ ਦੇ, ਨਿਰਮਲ ਸਿੰਘ ਜੀ ਦਵਾਲ, ਔਰ ਸਾਡੇ ਬਹੁਤ ਸਤਿਕਾਰਯੋਗਾ ਜਸਵੀਰ ਸਿੰਘ ਜੀ ਥਿੰਨ ਦਾ, ਨਾਲ ਨੇ ਗੁਰਨਾਮ ਸਿੰਘ ਜੀ ਬਾਜਵਾ ਐਸ ਡੀ ਓ ਪੰਜਾਬ ਰਾਜ ਬਿਜਲੀ ਬੋਰਡ ਆ, ਸਰੂਪ ਸਿੰਘ ਜੀ ਥਿੰਨ ਦਾ, ਹਕੂਮਤ ਸਿੰਘ ਜੀ ਬਾਜਵਾ, ਔਰ ਜਿਹਨਾਂ ਦੇ ਵੱਲੋਂ ਇਹ ਮਾਨ ਸਨਮਾਨ ਜੈਲੇ ਭੁਲਾਣੇ ਦਾ ਕੀਤਾ ਜਾ ਰਿਹਾ ਹੈ ਸੋਨੇ ਦੀ ਚੈਨ ਦੇ ਨਾਲ, ਬਹੁਤ ਵੱਡਾ ਮਾਨ ਸਨਮਾਨ। ਔਰ ਜਿੰਨੇ ਜੈਲੇ ਵੀਰ ਨੇ 8 ਸਾਲ ਪਹਿਲਾਂ ਟੂਰਨਾਮੈਂਟ ਕਰਾਉਣ ਦਾ ਬੀੜਾ ਚੱਕਿਆ, ਔਰ ਜਿਹੜਾ ਇਹ ਰੁੱਖ ਲਾਇਆ ਅੱਜ ਬਹੁਤ ਵੱਡਾ ਬੋਰਡ ਬਣ ਗਿਆ ਹੈ ਜਿਹਦੀ ਛਾਂ ਆਪਾਂ ਸਾਰੇ ਮਾਣਦੇ ਹਾਂ, ਔਰ ਜਿੱਥੇ ਪੰਜਾਬ ਨੇ ਦੁਨੀਆਂ ਦੇ ਨੰਮੇ ਮੰਨੇ ਪੁਰਾਣੇ ਖਿਡਾਰੀ ਪਾਉਂਦੇ ਹੈ, ਔਰ ਭੁਲਾਣਾ ਨਗਰ ਦੀ ਸਰਜਮੀਨ ਭਾਗਾਂ ਵਾਲੀ ਹੁੰਦੀ ਹੈ। ਸੋਨੇ ਦੀ ਚੈਨ ਪਾਏਗੀ ਸਾਡੇ ਵੀ ਜੈਲੇ ਬਾਜਵੇ ਦਾ, ਬੂਟਾ ਸਿੰਘ ਜੀ ਗਿੱਲਾ, ਔਰ ਜਸਵੀਰ ਸਿੰਘ ਥਿੰਨ ਦਾ, ਔਰ ਨਾਲ ਹੀ ਸਾਡੇ ਰਾਜ ਬਹਾਦਰ ਸਿੰਘ ਜੀ ਧਰਸਪੁਰ ਕਲੱਬ ਭੁਲਾਣੇ ਦੀ ਟੀਮ ਖੇਡ ਜਾ ਰਹੀ ਹੈ, ਤੇ ਦੂਸਰੇ ਪਾਸੇ ਚੋਟੀ ਦੀ ਕਲੱਬ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਗੋਟ ਦੀ ਟੀਮ ਜਿਹੜੀ ਹੈ ਉਹ ਖੇਡੇਗੀ। ਔਰ ਸਾਡੇ ਬਾਅਦ ਦੀ ਸਤਿਕਾਰਯੋਗ ਸਰਦਾਰ ਸਰੂਪ ਸਿੰਘ ਜੀ ਥਿੰਨ ਸਾਹਿਬ ਕੈਨੇਡਾ ਨਿਵਾਸੀ, ਜਿਨ੍ਹਾਂ ਦਾ ਕਿ ਬਹੁਤ ਵੱਡਾ ਸਹਿਯੋਗ ਇਸ ਕਬੱਡੀ ਕੱਪ ਨੂੰ ਸਫਲ ਕਰਨ ਦੇ ਵਾਸਤੇ, ਉਹਨਾਂ ਦੇ ਨਾਲ ਇਲਾਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਸਾਬਕਾ ਪਲੇਅਰ ਜਿਹੜੇ ਪੁੱਜੇ ਰਹੇ ਨੇ ਜਿਨ੍ਹਾਂ ਦਾ ਸੰਤੋਖ ਮੱਲੀ ਜੀ ਦਾ ਪਿਛਲੇ ਸਾਲ ਸੋਨੇ ਦੀ ਮੁੰਦੀ ਦੇ ਨਾਲ ਵੱਡਾ ਮਾਨ ਸਨਮਾਨ ਹੋਇਆ, ਇੱਧਰ ਕਰਮਵੀਰ ਸਿੰਘ ਜੀ ਕੇ ਵੀ ਸਾਹਿਬ ਦਾ
सर्व सिंह बल प्रीतम सिंह प्रीता नडाला महान कबड्डी खिलाड़ी और उन्होंने नाल सरदार सरूप सिंह थिंद साहब नाल जैला सदा वीर इस क्लब का संस्थापक सरदार निर्मल सिंह जदराल प्रधान इस क्लब के जिन्हों के वालों ओपन क्लबा का पहला इनाम स्पॉन्सर किया जाएगा। लाओ खेड के मैदान की गल करिए पहली कबड्डी इस नौजवान का उत्तोवाल पिंड है महतपुर के लागे लाओ ए एमओ उत्तोवाल की धरती का फराले के बिंदू की कहते भी खोज आख्या जाता नौजवान खेड क्लब के पलाड़ी की टीम के वालों पाँदा है कबड्डी और दुनिया का महान कबड्डी खिलाड़ी रतन सिंह रतू टिब्बे वाले जो साढ़े को विशेष तौर पर बुजुर्ग ने कलगीधर स्पोर्ट्स क्लब के वालों जिया आख्या जा रहा है अपने समय के महान कबड्डी खिलाड़ी का रतन सिंह रतू टिब्बा उन्होंने इतने पुजन के बहुत बहुत स्वागत है जी आया ला कोलिया वाल पिंड है नौजवान का पर टिब्बे के नाम प्रसिद्ध होया यह बंटी नौजवान शाहकोट की टीम के लोग कबड्डी पा रहा है कलगीधर स्पोर्ट्स एंड कल्चर क्लब भुलाने के वालों विशेष मान सम्मान जो सबका प्लेयर सरदार सरवण सिंह गिल साहब प्रधान वाल्मीकि क्रांति सेना पंजाब उन्हों का विशेष मान सम्मान किया जा रहा है सरवण सिंह गिल साहब जिन्हों का विशेष मान सम्मान किया जा रहा है इस समय सरदार सरवण सिंह गिल साहब प्रधान वाल्मीकि क्रांति सेना पंजाब विशेष मान सम्मान साढ़े वीर मंगा बाजिया भी पुजे हुए हैं इस समय मुख स्टेज तो विशेष मान सम्मान जो कि जा रहे हैं उधर दुनिया के महान कबड्डी खिलाड़ी रतन सिंह रतू टिब्बा सरदार सरवण सिंह बल आर प्रीतम सिंह प्रीता नडाला मट्टा साढ़ा वीर टिब्बे तो रूबी टिब्बा जी देव खैड़ा जगदीप वंज जी देव खैड़ा जी आर नाल बिका तलवंडी चौधरिया साढ़े बलविंदर तुड़ जी नाणा जी रौनकी जी तलवंडी चौधरिया वाले आप अपने समय के महान कबड्डी के खिलाड़ी पुजे हुए हैं और खेल के मैदान की गल करिए इधर कबड्डी पै चुकी है नड्डे नौजवान की जगदीप वंज जी जेडे इलाके के सहयोग के हर साल दशमेश गोल दशमेश स्पोर्ट्स क्लब कड़ाल कलां बहुत वड्डा कबड्डी का महाकुंभ कराते हैं जानकारी दे रहे हैं भी 14 ते 15 नवंबर को फिर जोड़ा आते साल का कबड्डी कप 2015 का जोड़ा उलीकया गया दशमेश स्पोर्ट्स क्लब कड़ाल कलां जो इलाके दंगतों के सहयोग करवाया जाता कबड्डी कप जगदीप वंज जी होना वालों प्यार के सदे देते जा रहे हैं ला इधर यह है हीरा तलवंडी चौधरिया वाला जितों के महान कबड्डी के खिलाड़ी तावी ते जाफी पुजे हुए है ते ए आ पप्पू संघवाल का पुत्र ला किशनगढ़ का एरिया आदमपुर का एरिया है यह शक्तिमान एदा संघवाल पिंड है शक्तिमान संघवाल पिंड का बहुत तगड़ा जफा ला के नंबर शाहकोट की टीम के वास्ते जोड़ चुकया नौजवान इस नौजवान का मलसिया के लागे नकोदर का एरिया है हुंदल डड्डा पिंड है यह आ सोनू हुंदल डड्डे की धरती का बाबा सुखचैन दास शाहकोट की टीम के वलों नौजवान की पाई है कबड्डी के नंबर तावी के वास्ते खीरावाल की धरती का अंग्रेज कबड्डी पाने के लिए बिल्कुल तैयार है साढ़े विकास दास सतबीर सिंह जी बिट्टू मुख मुख सलाहकार कैबिनेट मंत्री बिक्रमजीत सिंह जी मजिठिया सुखदेव सिंह जी सुखा जयदार साहब कादूपुर वाले पहुंचे ने स्वागत है ट्राल ने सुखदेव सिंह जी लंबरदार पिंड खीरा वाली तो स्वागत है जी आयान सरदार सतवीर सिंह जी बिट्टू जयदार खीरा वाले मुख सलाहकार कैबिनेट मंत्री बिक्रमजीत सिंह मजिठिया साढ़े को पहुंचे ने जयदार साहब खीरा वाली तो धन्यवाद है स्वागत है वेलकम है 8वें गोल्ड कबड्डी कप पिंड भुलाना मैक ओवर टू ग्राउंड ला पीर पिंड की धरती का यह नौजवान नकोदर तो कहते भी नूर महल जाइए तो पिंड आता नौजवान का बीर पिंड जितों का शीपा कबड्डी पा रहा है तो सिदमा दोनों का यह नौजवान रवि इस नौजवान सिदमा दोनों के कबड्डी कप के बुलट मोटरसाइकिल के नाल मान सम्मान किया गया आ नौजवान लंबड़ है तलवंडी चौधरी की धरती का सिख सरदार गुंदवे शरीर का गभरू के पट्टा में जान होवे डालियां ते मान होवे छाती दिल कहते शेर तो महान हो जावे चुंडी ना शरीर उत्ते वड्डी मित्रो फिर खेडी जाती है कबड्डी मित्रो फिर खेडी जाती है कबड्डी मित्रो आ कहते भी घोड़े का जेतू है मोटरसाइकलों का जेतू है ये गुरजा का जेतू है यह है नौजवान मनजिंदर सिंह उडना काले सिंह की धरती का उड उड़ के जफे लाने वाला एक गभरू बहुत तगड़ा जफा ला के
ਨੰਬਰ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰ ਗਿਆ ਹੈ। ਅਗਲੀ ਕਬੱਡੀ ਬਲੇਰ ਖਾਨਪੁਰ ਪਿੰਡ ਹੈ ਇਸ ਨੌਜਵਾਨ ਦਾ, ਸ਼ਰਨਜੀਤ ਸਿੰਘ ਨਾਮ ਇਸ ਸਮੇਂ ਜੋ ਕਬੱਡੀ ਪਾ ਰਿਹਾ ਹੈ। ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਾਇਨਸ ਦੀ ਟੀਮ, ਇੰਦਰਪਾਲ ਬਜਵਾ ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਆ ਦੂਸਰੇ ਪਾਸੇ ਇਸ ਨੌਜਵਾਨ ਦੀ ਗੱਲ ਕਰੀਏ, ਕੱਲ ਪੰਡਾਲ ਬੇੜ ਦੇ ਵਿੱਚ ਬਹੁਤ ਤਕੜੇ ਮੈਚ ਹੋਏ ਹੈ। ਇਹ ਨੌਜਵਾਨ ਉੱਤਮ ਜਾਫੀ ਡਿਕਲੇਅਰ ਹੋਇਆ ਤੇ ਦੇਸੀ ਘਿਓ ਦਾ ਪੀਪਾ ਜਿੱਤਿਆ ਨੌਜਵਾਨ ਨੇ। ਲਾਓ ਇਹ ਅਸੀਂ ਤੂੰ ਪੱਤੜ, ਕੱਲ ਅਮਨ ਪੱਤੜ ਨਾਲ ਮਿਲ ਕੇ ਜਫੇ ਲਾਏ ਪੰਡਾਲ ਬੇੜ ਦੇ ਕਬੱਡੀ ਕੱਪ ਦੇ ਵਿੱਚ, ਬੈਸ ਜਾਫੀ ਰਿਹਾ ਦੇਸੀ ਘਿਓ ਦੇ ਪੀਪੇ ਨਾਲ ਮਾਣ ਹੋਇਆ ਨੌਜਵਾਨ ਦਾ। ਆ ਹੈ ਨੌਜਵਾਨ ਮੈਰੀਪੁਰ ਦੀ ਧਰਤੀ ਦਾ ਸਤਿੰਦਰ ਨਾ ਸਤਿੰਦਰ ਮੈਰੀਪੁਰੀਆ ਸਿੱਖ ਸਰਦਾਰ ਕਲਗੀਧਰ ਸਪੋਰਟਸ ਕਲੱਬ ਭੁਲਾਣੇ ਦੀ ਟੀਮ ਦੇ ਵੱਲੋਂ ਕਬੱਡੀ ਪਾ ਰਿਹਾ ਹੈ, ਸਾਡੇ ਜੈਲੇ ਹੋਣਾ ਦੀ ਟੀਮ ਦੇ ਵੱਲੋਂ ਕਬੱਡੀ ਪਾਈ ਹੋਈ ਨੌਜਵਾਨ ਦੀ। ਦੂਸਰੇ ਪਾਸੇ ਮਨਜਿੰਦਰ ਸਿੰਘ ਉਡਣਾ ਮੋਹਰੇ ਹੋ ਕੇ ਡੱਕਣ ਦਾ ਯਤਨ ਕਰਦਾ ਹੈ ਕਿ ਮੋਹਰੇ ਖੜ ਕੇ ਹੌਸਲਾ ਕਰਕੇ ਭੂਤਲੇ ਨੂੰ ਬੇਨਤੀ ਹੈ, ਸਰੂਰ ਸਿੰਘ ਜਿਥਿਨ ਸਾਹਿਬ ਉਹਨਾਂ ਨੂੰ ਬੇਨਤੀ ਹੈ ਸਾਡੀ ਆਵਾਜ਼ ਨੂੰ ਸੁਣਦੇ ਸਟੇਜ ਤੇ ਆ ਜਾਣ। ਸਰੂਰ ਸਿੰਘ ਜਿਥਿਨ ਸਾਹਿਬ ਇੱਕ ਬੇਨਤੀ ਹੈ ਕਿ ਕਿਸੇ ਮੇਰੇ ਵੀਰ ਦਾ ਟਰੈਕਟਰ ਟਰਾਲੇ ਰੋਡ ਦੇ ਉੱਪਰ ਖੜਾ ਦੇ ਵਿੱਚ, ਜਿਸ ਵੀ ਮੇਰੇ ਵੀਰ ਦਾ ਟਰੈਕਟਰ ਟਰਾਲੀ ਹੋਵੇ ਸਾਈਡ ਤੇ ਕਰ ਲਓ। ਲਾ ਸੀਤੂ ਦੇ ਵਾਸਤੇ ਜ਼ੋਰ ਦਾ ਤਾੜੀ ਮਾਰ ਦਿਓ ਮੁੱਠੀ ਵਾਰ ਸਰੀਰ ਦਾ ਨੌਜਵਾਨ ਦਾ, ਕਲਗੀਧਰ ਸਪੋਰਟਸ ਕਲੱਬ ਭੁਲਾਣੇ ਦੇ ਵਾਸਤੇ ਨੌਜਵਾਨ ਬਹੁਤ ਤਕੜੇ ਜਫੇ ਦੀ ਗੱਲ ਕਰਦਾ ਹਾਂ। ਮੇਰੀ ਬੇਨਤੀ ਹੈ ਸਰਦਾਰ ਸਰੂਪ ਸਿੰਘ ਜੀ ਥਿੰਦ ਜੀ ਕੈਨੇਡਾ ਵਾਲਿਆਂ ਨੂੰ, ਉਹ ਜਿੱਥੇ ਵੀ ਆਵਾਜ਼ ਸੁਣਦੇ ਹੋਣ ਸਾਡੇ ਵੀ ਜੈਲਾ ਬਾਜਵਾ ਜੀ ਦੇ ਨਾਲ ਮੁੱਖ ਸਿਹਤ ਤੇ ਸੰਪਰਕ ਕਰਨਾ, ਕਿਉਂਕਿ ਇੱਕ ਜਮਾਨ ਸਨਮਾਨ ਜਿਹੜੇ ਕੀਤੇ ਜਾਣਗੇ। ਇੱਧਰ ਹੀਰਾ ਤਲਵੰਡੀ ਚੌਧਰੀਆਂ ਦੀ ਧਰਤੀ ਦਾ ਪ੍ਰਸਿੱਧ ਧਾਵੀ ਹੈ, ਨਾ ਇਹ ਵੀ ਮੋਟਰਸਾਈਕਲਾਂ ਦਾ ਜੇਤੂ ਹੈ। ਆਹ ਨੌਜਵਾਨ ਦਾ ਲੋਹੀਆਂ ਦੇ ਲਾਗੇ ਪਿੰਡ ਪੈਂਦਾ ਸਿੰਧੜਾ, ਜਿੱਥੋਂ ਦਾ ਛੋਟਾ ਗੁਰਲਾਲ ਆਸਟ੍ਰੇਲੀਆ ਦੇ ਵਿੱਚ ਪੱਕੇ ਤੌਰ ਤੇ ਜਾ ਵਸਿਆ, ਪਰ ਨੌਜਵਾਨ ਇਸ ਵੀ ਹੀਰਾ ਤਲਵੰਡੀ ਵਾਲਾ ਆਪਣੀ ਟੀਮ ਦੇ ਲਈ ਜਾਨਦਾਰ ਨੰਬਰ ਦਾ ਵਾਧਾ ਕਰਦਾ ਹੈ ਨੌਜਵਾਨ। ਚੱਲ ਵੀ ਨੱਡੇ ਨੌਜਵਾਨਾਂ ਪਾ ਹੈ ਕਬੱਡੀ, ਇੱਕ ਕਨੀ ਤੇ ਰਵੀ ਸਿਨਮਾ ਦੋਨਾਂ ਦੀ ਧਰਤੀ ਦਾ, ਦੋ ਦੂਜੀ ਕਨੀ ਤੇ ਸੀਤੂ ਪੱਤੜ ਹੈ, ਨਾਲ ਕਹਿੰਦੇ ਵੀ ਰੁੜਕੀ ਦੇ ਗੋਗੋ ਦਾ ਵੀਰ ਹੈ ਜੱਸਾ, ਇਹ ਨੌਜਵਾਨ ਰੁੜਕੀ ਦੀ ਧਰਤੀ ਦਾ ਤੇ ਨਾਲ ਕਮਲ ਟਿੱਬੇ ਵਾਲਾ, ਕਮਲ ਟਿੱਬੇ ਵਾਲਾ ਆਹ ਰੁੜਕੀ ਦਾ ਜਿਹਨਾਂ ਵੱਲੋਂ ਓਪਨ ਕਲੱਬਾਂ ਦਾ ਪਹਿਲਾ ਇਨਾਮ ਸਪੋਂਸਰ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਮੰਗੀ ਬਾਜਵਾ ਚੇਅਰਮੈਨ ਕਲਗੀਧਰ ਸਪੋਰਟਸ ਕਲੱਬ ਦੇ, ਜਿਹਨਾਂ ਵੱਲੋਂ ਓਪਨ ਕਲੱਬਾਂ ਦਾ ਦੂਸਰਾ ਇਨਾਮ। ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਸਰਵਣ ਸਿੰਘ ਜੀ ਬੱਲ, ਜਿਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਪ੍ਰੋਫੈਸਰ ਸਾਹਿਬ ਔਜਲਾ ਜੀ ਔਰ ਰਤਨ ਸਿੰਘ ਜੀ ਰੱਤੂ ਜੀ, ਰਤਨ ਸਿੰਘ ਰੱਤੂ ਟਿੱਬਾ, ਮੇਰੇ ਬਾਅਦ ਹੀ ਸਤਿਕਾਰ ਸਰਦਾਰ ਸਰਵਣ ਸਿੰਘ ਜੀ ਬੱਲ। ਮੈਂ ਬੇਨਤੀ ਕਰਾਂਗਾ ਕਿ ਉਹ ਆਪਣਾ ਬਣਦਾ ਮਾਨ ਸਨਮਾਨ ਪ੍ਰਬੰਧਕੀ ਕਮੇਟੀ ਤੋਂ ਪ੍ਰਾਪਤ ਕਰਨਗੇ। ਸਰਦਾਰ ਸਰਵਣ ਸਿੰਘ ਜੀ ਬੱਲ ਜੈਲਾ ਜੀ ਲਿਆਓ ਸਕਾਊਟ ਕਰਕੇ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਦੁਨੀਆ ਦੇ ਮਹਾਨ ਧਾਵੀ ਦਾ ਇਸ ਸਮੇਂ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਰਵਣ ਸਿੰਘ ਜੀ ਬੱਲ ਰਮੀਤੀ, ਜਿਹਨਾਂ ਦਾ ਅੱਗੇ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਮੇਰੀ ਬੇਨਤੀ ਹੈ ਦਰਸ਼ਕਾਂ ਦੇ ਅੱਗੇ, ਲਾ ਮੈਚ ਬਹੁਤ ਟਫ ਖੇਡਿਆ ਜਾ ਰਿਹਾ ਹੈ ਕਲਗੀਧਰ ਸਪੋਰਟਸ ਕਲੱਬ ਦੇ ਵੱਲੋਂ। ਲਾ ਇਹ ਹੈ ਕਮਲ ਟਿੱਬੇ ਵਾਲਾ, ਇੱਧਰ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਮਹਾਨ ਧਾਵੀ ਸਰਵਣ ਸਿੰਘ ਜੀ ਬੱਲ ਹੋਣਾ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਕਲਗੀਧਰ ਸਪੋਰਟਸ ਐਂਡ ਕਲਚਰ ਕਲੱਬ ਭੁਲਾਣਾ ਦੀ ਸਮੁੱਚੀ ਪ੍ਰਬੰਧ ਕਮੇਟੀ ਦੇ ਵੱਲੋਂ ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ ਨਡਾਲਾ, ਜਿਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਵੇਗਾ। ਮੇਰੀ ਬੇਨਤੀ ਹੈ ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ ਜੀ ਨਡਾਲਾ ਉਹਨਾਂ ਨੂੰ ਵੀ ਕਿ ਉਹ ਵੀ ਆਪਣਾ ਬਣਦਾ ਮਾਨ ਸਨਮਾਨ ਪ੍ਰਾਪਤ ਕਰਨਾ, ਕਿ ਫਿੱਡੂ ਤੇ ਪ੍ਰੀਤਾ ਦੇਵੀ ਦਿਆਲ ਵਰਗੇ ਦੁਨੀਆ ਤੇ ਵੱਖਰੀ ਮਿਸਾਲ ਵਰਗੇ, ਕਿ ਫਿੱਡੂ ਤੇ ਪ੍ਰੀਤਾ ਦੇਵੀ ਦਿਆਲ ਵਰਗੇ ਦੁਨੀਆ ਤੇ ਵੱਖਰੀ ਮਿਸਾਲ ਵਰਗੇ। ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ ਨਡਾਲਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਜਿਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਜੋ ਕੀਤਾ ਜਾ ਰਿਹਾ ਹੈ। ਔਰ ਉਹਨਾਂ ਤੋਂ ਨਾਲ ਸਰਦਾਰ ਰਤਨ ਸਿੰਘ ਜੀ ਰੱਤੂ ਟਿੱਬਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਸਰਦਾਰ ਰਤਨ ਸਿੰਘ ਜੀ ਰੱਤੂ ਟਿੱਬਾ, ਮੇਰੀ ਬੇਨਤੀ ਹੈ ਕਿ ਉਹ ਵੀ ਆਪਣਾ ਬਣਦਾ ਮਾਨ ਸਨਮਾਨ ਪ੍ਰਾਪਤ ਕਰਨ। ਔਰ ਸਾਡੇ ਵੀਰ ਜੈਲਾ ਬਾਜਵਾ ਜੀ, ਜਿਹਨਾਂ ਦੀ ਤਿਆਰ ਕੀਤੀ ਟੀਮ ਉੱਧਰ ਖੇਡ ਰਹੀ ਹੈ, ਇੱਕ ਪਾਸੇ ਕਲਗੀਧਰ ਸਪੋਰਟਸ ਕਲੱਬ ਭੁਲਾਣਾ, ਇੱਧਰ ਰਤਨ ਸਿੰਘ ਜੀ ਰੱਤੂ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਜਿਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਲਾਇਦਰ ਸਤਿੰਦਰ ਸਤਿੰਦਰ ਮੈਰੀ ਪ੍ਰੀਆ ਨੌਜਵਾਨ ਖੇਡ ਦੇ ਮੈਦਾਨ ਵਿੱਚ, ਮੇਰੇ ਬਾਅਦ ਦੀ ਸਤਿਕਾਰਯੋਗ ਸਰਦਾਰ ਗੁਰਸ਼ਰਨ ਸਿੰਘ ਜੀ ਪਟਵਾਰੀ ਸਾਹਿਬ, ਸਰਦਾਰ ਸਰੂਪ ਸਿੰਘ ਜੀ ਥਿੰਦ ਸਾਹਿਬ ਆਓ, ਤੁਹਾਡਾ ਇੰਤਜ਼ਾਰ ਕੀਤਾ ਜਾ ਰਿਹਾ।
ਔਰ ਸਾਡੇ ਐਸ ਡੀ ਓ ਬਾਜਵਾ ਸਾਹਿਬ, ਬਾਜਵਾ ਸਾਹਿਬ ਆਓ, ਤੁਸੀਂ ਵੀ, ਤੁਹਾਡਾ ਵੀ ਸਨਮਾਨ ਕੀਤਾ ਜਾਣਾ ਹੈ। ਪ੍ਰੋਫੈਸਰ ਕੁਲਵੰਤ ਸਿੰਘ ਜੀ ਔਜਲਾ ਸਾਹਿਬ, ਮੇਰੀ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਪ੍ਰੋਫੈਸਰ ਕੁਲਵੰਤ ਸਿੰਘ ਜੀ ਔਜਲਾ ਸਾਹਿਬ, ਬਾਜਵਾ ਸਾਹਿਬ ਆਓ, ਤੁਸੀਂ ਵੀ, ਐਸ ਡੀ ਓ ਸਾਹਿਬ ਇੱਧਰ, ਸਰਦਾਰ ਸਰੂਪ ਸਿੰਘ ਜੀ ਸਿੱਧ ਜੀ, ਸਰਦਾਰ ਕੁਲਵੰਤ ਸਿੰਘ ਜੀ ਔਜਲਾ ਸਾਹਿਬ, ਪ੍ਰੋਫੈਸਰ ਸਾਹਿਬ ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਡਰ ਰਿਹਾ ਹੈ, ਨਾਲ ਉਹਨਾਂ ਦੇ ਮਾਸਟਰ ਜਸਵੀਰ ਸਿੰਘ ਜੀ ਔਰ ਐਸ ਡੀ ਓ ਸਾਹਿਬ ਬਾਜਵਾ ਜੀ, ਗੁਰਨਾਮ ਸਿੰਘ ਜੀ। ਲਓ ਖੇਡ ਦੇ ਮੈਦਾਨ ਦੀ ਗੱਲ ਕਰੀਏ, ਇੱਧਰ ਭੁਲਾਣੇ ਦੀ ਖੇਡ ਕਲੱਬ ਦੇ ਵੱਲੋਂ, ਇਹ ਆ ਹੀਰਾ ਤਲਵੰਡੀ ਚੌਧਰੀਆਂ ਦੀ ਧਰਤੀ ਦਾ, ਆ ਸ਼ਕਤੀਮਾਨ ਨੂੰ ਟੱਚ ਲੱਗਾ ਜਾਂ ਨਹੀਂ, ਇਹ ਅਮਨਵੀਰ ਦਾ ਇਸ਼ਾਰਾ ਵੀ ਟੱਚ। ਦੀਪਾ ਪੰਡਾਲ ਜੀ ਬਿੰਦਰ ਸਿੱਧਵਾਲੀਆ, ਸਾਡੇ ਮਹਾਨ ਕਬੱਡੀ ਖਿਡਾਰੀ, ਮਹਾਨ ਕਬੱਡੀ ਕੋਚ ਬਿੰਦਰ ਜੀ ਸਿੱਧਵਾਲ ਤੋਂ, ਔਰ ਦੀਪਾ ਪੰਡਾਲ ਜੀ ਪੰਡਾਲ ਦੋਨਾਂ ਤੋਂ ਪਹੁੰਚੇ ਨੇ, ਸਵਾਗਤ ਹੈ ਜੀ ਆਇਆਂ ਨੂੰ। ਦੁਨੀਆਂ ਦੇ ਮਹਾਨ ਖਿਡਾਰੀਆਂ ਦਾ, ਮਹਾਨ ਖਿਡਾਰੀਆਂ ਨੂੰ ਪਿਆਰ ਕਰਨ ਵਾਲੇ, ਆਪ ਕਬੱਡੀ ਖੇਡੇ ਔਰ ਹੁਣ ਕੋਚਾਂ ਦੇ ਵਿੱਚ ਵੱਡੀ ਦੇਣ ਹੈ ਦੀਪਾ ਪੰਡਾਲ ਜੀ ਪੰਡਾਲ ਦੋਨਾਂ ਔਰ ਬਿੰਦਰ ਜੀ ਸਾਡੇ ਵੀ ਸਿੱਧੂਵਾਲ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਮਹਾਨ ਖਿਡਾਰੀ, ਸਵਾਗਤ ਹੈ ਜੀ ਆਇਆਂ ਨੂੰ। ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਜੀ ਬਾਜਵਾ ਸਾਹਿਬ, ਐਸ ਡੀ ਓ ਸਾਹਿਬ ਜਿਨ੍ਹਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਨਾਲ ਉਹਨਾਂ ਦੇ ਮਾਸਟਰ ਜਸਵੀਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਬਣਦਾ ਮਾਨ ਸਨਮਾਨ ਲੈਣ। ਦੁਨੀਆਂ ਦੇ ਮਹਾਨ ਕਬੱਡੀ ਖਿਡਾਰੀ ਤੇ ਖੇਡ ਪ੍ਰਮੋਟਰ ਸਾਡੇ ਦੀਪਾ ਪੰਡਾਲ ਜੀ ਪੁੱਜੇ ਨੇ, ਨਾਲ ਉਹਨਾਂ ਦੇ ਬਿੰਦਰ ਸਿੱਧੂਵਾਲ ਜੀ ਪੁੱਜੇ ਨੇ, ਉਹਨਾਂ ਦਾ ਇੱਥੇ ਪੁੱਜਣ ਦੇ ਨਿੱਘਾ ਸਵਾਗਤ ਹੈ ਜੀ ਆਇਆਂ ਨੂੰ। ਦੀਪਾ ਪੰਡਾਲ ਜੀ ਬਿੰਦਰ ਸਿੱਧੂਵਾਲ, ਬਹੁਤ ਹੀ ਸਤਿਕਾਰਯੋਗ ਸਰਦਾਰ ਕਰਮ ਸਿੰਘ ਜੀ ਲੰਬੜਦਾਰ ਜੀ ਰਹੀਮਪੁਰ, ਮੇਰੀ ਬੇਨਤੀ ਹੈ ਸਰਦਾਰ ਕਰਮ ਸਿੰਘ ਜੀ ਹੁਣਾਂ ਨੂੰ ਕਿ ਉਹ ਆਪਣਾ ਬਣਦਾ ਮਾਨ ਸਨਮਾਨ ਲੈਣ। ਦੀਪਾ ਪੰਡਾਲ ਜੀ ਬਿੰਦਰ ਸਿੱਧੂਵਾਲ ਜੀ, ਬਹੁਤ ਹੀ ਸਤਿਕਾਰਯੋਗ ਸ਼ਿਸ਼ੀਤਾ ਬੁੱਝੀਆਂ ਨੇ, ਦੋ ਨੰਬਰ ਸਟੇਜ ਤੇ ਉੱਪਰ ਚੱਲ ਜਾ ਜੀ। ਬੇਨਤੀ ਹੈ ਜਿੰਨੇ ਵਾਧੂ ਵੀਰ ਸਟੇਜ ਦੋ ਨੰਬਰ ਸਟੇਜ ਤੇ ਬੈਠੇ ਆ, ਜਿਹੜੇ ਬੱਚੇ ਬੈਠੇ ਆ, ਉਹ ਕੁਰਸੀਆਂ ਖਾਲੀ ਕਰ ਦੇਣ। ਸਰਦਾਰ ਕਰਮ ਸਿੰਘ ਜੀ ਲੰਬੜਦਾਰ ਸਾਹਿਬ ਰਹੀਮਪੁਰ, ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ। ਸਰਦਾਰ ਕਰਮ ਸਿੰਘ ਜੀ ਲੰਬੜਦਾਰ ਜੀ, ਸਾਡੇ ਸਰੂਪ ਸਿੰਘ ਜੀ ਥਿੰਦ ਸਾਹਿਬ, ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਰਹੀਮਪੁਰ, ਮੇਰੀ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਆਰ ਮੰਗੀ ਬਾਜੀ ਸਾਡੇ ਵੀ ਰਹੀਮਪੁਰ ਤੋਂ, ਮੰਗੀ ਬਾਜੀ ਆਓ, ਤੁਸੀਂ ਲਓ ਆਪਣਾ ਮਾਨ ਸਨਮਾਨ। ਬਾਬਾ ਕੌਰ ਸਿੰਘ ਸਪੋਰਟਸ ਕਲੱਬ ਰਹੀਮਪੁਰ, ਜਿੱਥੇ ਹਰ ਸਾਲ ਵੱਡਾ ਕਬੱਡੀ ਦਾ ਖੇਡ ਮੇਲਾ ਹੁੰਦਾ ਹੈ। ਇੱਧਰ ਭੁਲਾਣੇ ਦੀ ਟੀਮ ਦਾ ਲੰਬੜ ਗੁਰਚਰਨ ਸਿੰਘ ਜੀ ਰਹੀਮਪੁਰ ਤੋਂ, ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ ਸਰਦਾਰ ਗੁਰਚਰਨ ਸਿੰਘ ਜੀ ਰਹੀਮਪੁਰ ਤੋਂ। ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੇ ਵਾਸਤੇ, ਇਸ ਵੇ ਪੱਪੂ ਸੰਘਵਾਲ ਦਾ ਪੁੱਤਰ, ਇਹ ਆ ਸ਼ਕਤੀਮਾਨ ਸੰਘਵਾਲ ਪਿੰਡ ਦਾ, ਕਿਸ਼ਨਗੜ੍ਹ ਦਾ ਏਰੀਆ, ਆਦਮਪੁਰ ਦਾ ਏਰੀਆ। ਸਤਿਕਾਰਯੋਗ ਸਾਡੇ ਸ਼੍ਰੀ ਕੇਵਲ ਚੰਦ ਜੀ ਭੁਲਾਣਾ, ਸ਼੍ਰੀ ਕੇਵਲ ਚੰਦ ਜੀ ਭੁਲਾਣਾ, ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਸ਼੍ਰੀ ਨਰਿੰਦਰ ਕੁਮਾਰ ਜੀ ਮੈਂਬਰ ਪੰਚਾਇਤ, ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਮੇਰੇ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਜੱਸਾ ਜੀ, ਸਾਬਕਾ ਸਰਪੰਚ ਭਾਣੋ ਲੰਗਾ, ਸਰਪੰਚ ਸਾਹਿਬ ਆ ਜਾਓ, ਕੋਈ ਗੱਲ ਨੀ, ਕਹਿੰਦੇ ਠੀਕ ਆ ਜੀ, ਬਾਅਦ ਚ ਸਨਮਾਨ ਲਵਾਂਗੇ। ਅਮਰਜੀਤ ਸਿੰਘ ਜੀ ਨਾਥ ਸਾਹਿਬ, ਹੋ ਗਿਆ ਜੀ, ਹੋ ਗਿਆ। ਸਰਦਾਰ ਸੁਵੇਗ ਸਿੰਘ ਜੀ ਮੈਂਬਰ ਪੰਚਾਇਤ, ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ ਸਰਦਾਰ ਸੁਵੇਗ ਸਿੰਘ ਜੀ ਮੈਂਬਰ ਪੰਚਾਇਤ। ਆ ਸਾਡੇ ਸਰਦਾਰ ਜਸਵੰਤ ਸਿੰਘ ਜੀ ਲਾਡੀ ਬਾਜੀ, ਲਾਡੀ ਬਾਜੀ ਆਓ, ਆਪਣਾ ਸਨਮਾਨ ਚਿੰਨ੍ਹ ਕਰੋ ਪ੍ਰਾਪਤ ਸਰਦਾਰ ਜਸਵੰਤ ਸਿੰਘ ਜੀ ਲਾਡੀ ਦੀ। ਲਾ ਸਤਿੰਦਰ ਮੈਰੀਪੁਰੀਆ, ਮਨਜਿੰਦਰ ਸਿੰਘ ਉਡਣਾ, ਕਾਲੇ ਸਿੰਘਾਂ ਦੀ ਧਰਤੀ ਦਾ ਨਹੀਂ ਜਫਾ ਭਰ ਸਕਿਆ ਹੈ। ਕੁਲਦੀਪ ਸਿੰਘ ਜੀ ਕਪੂਰਥਲੇ ਤੋਂ ਸਾਡੇ ਵੀਰ, ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ ਕੁਲਦੀਪ ਸਿੰਘ ਜੀ ਕਪੂਰਥਲੇ ਤੋਂ। ਮੇਰੀ ਬੇਨਤੀ ਹੈ ਕਿ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ ਕੁਲਦੀਪ ਸਿੰਘ ਜੀ ਸਾਡੇ ਵੀਰ। ਮਲਕੀਤ ਸਿੰਘ ਜੀ ਫਰਾਂਸ, ਬੇਨਤੀ ਹੈ ਉਹ ਆਪਣਾ ਸਨਮਾਨ ਚਿੰਨ੍ਹ ਲੈਣਗੇ ਮਲਕੀਤ ਸਿੰਘ ਜੀ ਫਰਾਂਸ, ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਮਲਕੀਤ ਸਿੰਘ ਜੀ ਫਰਾਂਸ।
ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ, ਏਐਸਆਈ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ, ਲਾ ਦਰਸ਼ਕ ਜੀ, ਸਾਈਡਾਂ ਜਿਹੜੀਆਂ ਹੁਣ ਚੇਂਜ ਹੋ ਚੁੱਕੀਆਂ, ਹੁਣ ਪਿੰਡ ਵਾਲੇ ਪਾਸੇ ਟੈਂਕੀ ਵਾਲੇ ਪਾਸੇ ਜਿੱਧਰ ਆਹ ਨੌਜਵਾਨ ਜਫਾ ਲਾ ਰਿਹਾ ਹੈ, ਇਹ ਭੁਲਾਣੇ ਦੀ ਟੀਮ ਪੁੱਜ ਗਈ ਹੈ ਤੇ ਸੜਕ ਵਾਲੇ ਰੋਡ ਵਾਲੇ ਪਾਸੇ ਟੀਮ ਜਿਹੜੀ ਇਸ਼ਾਕ ਉੱਡਦੀ ਹੈ। ਸਰਦਾਰ ਜਸਵੀਰ ਸਿੰਘ ਜੀ, ਜਸਵੀਰ ਸਿੰਘ ਜੀ ਥਿੰਦ ਰਾਣਾ ਜੀ, ਜਸਵੀਰ ਸਿੰਘ ਜੀ ਥਿੰਦ ਰਾਣਾ ਜੀ, ਔਰ ਬਹੁਤ ਹੀ ਸਤਿਕਾਰਯੋਗ ਬਾਪੂ ਗਿਆਨ ਸਿੰਘ ਸ਼ਿਕਾਰੀ, ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ, ਆਪਣੇ ਸਮੇਂ ਦੇ ਮਹਾਨ ਖਿਡਾਰੀ ਬਾਪੂ ਗਿਆਨ ਸਿੰਘ ਸ਼ਿਕਾਰਪੁਰ ਵਾਲੇ, ਉਹ ਆਪਣਾ ਬਣਦਾ ਮਾਨ ਸਨਮਾਨ ਲੈਣਗੇ। ਲਾ ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ, ਲਾ ਭਲਵਾਨਾ ਵਰਗੀ ਜਿਹਦੀ ਤੋਰ ਮਿੱਤਰੋ, ਵਿੱਚ ਮੈਦਾਨ ਦੇ ਰੇਟਾ ਪਾਉਂਦਾ ਗੱਭਰੂ, ਸੀਨੇ ਵਿੱਚ ਇਹਦੇ ਅੰਨੀ ਜਾਣ ਲੋਕੋ, ਬਹੁਤ ਤਕੜਾ ਮੁਕਾਬਲਾ ਜੋ ਖੇਡਿਆ ਜਾ ਰਿਹਾ ਹੈ। ਇੱਧਰ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਾਇੰਸ ਦੀ ਟੀਮ, ਇੰਦਰਪਾਲ ਬਜਮਾ ਦੀ ਟੀਮ ਦੇ ਵੱਲੋਂ ਲੈ ਵੀ ਨੱਡੇ ਨੌਜਵਾਨਾਂ, ਸੈਂਕੜੇ ਨਿਗਾਹਾਂ ਤੇਰੀ ਖੇਡ ਨੂੰ ਤੱਕ ਰਹੀਆਂ ਹੈ, ਪੈਂਦੀ ਹੈ ਕਬੱਡੀ ਤੇ ਚਾਰ ਜਾ ਰਹੀ ਹੈ, ਇੱਕ ਗਲੀ ਤੇ ਹੀਪ ਸਿਧਵਾ ਦੋਨਾਂ ਵਾਲਾ, ਨਾਲ ਦੂਸਰੀ ਗਲੀ ਤੇ ਸਿੱਖ ਸਰਦਾਰ ਕਮਲ ਟਿੱਬੇ ਵਾਲਾ, ਨਾਲ ਚਿੱਟੀ ਨਿੱਕਰ ਦੇ ਵਿੱਚ ਸ਼ੁਰਲੀ ਖੀਰਾਂ ਵਾਲੀਆਂ, ਆ ਸੀਤੂ ਪਤੜਾਂ ਦੀ ਧਰਤੀ ਦਾ ਪਰ ਅਮਨ ਪੀਟੀਆਈ ਦਾ ਇਸ਼ਾਰਾ ਕਿ ਨੰਬਰ 22 ਦੇ ਵਾਸਤੇ ਕਿਰੇਟਰ ਦੇ ਲਈ ਭਾਜ ਜ਼ਰੂਰੀ ਤੇ ਜਾਫੀ ਦੇ ਹੱਥ ਪੱਕੇ, ਅਸਲੀ ਜਾਫੀ ਉਹੀ ਹੁੰਦਾ ਹੈ ਜਿਹੜਾ ਉੜਦੀ ਰੇ ਨੂੰ ਡੱਕੇ। ਹਲੋ ਸਰ, ਗੁਰਜੀਤ ਸਿੰਘ ਜੀ ਰਾਣਾ, ਸਰਪੰਚ ਪਿੰਡ ਬਾਨਵਾਲ, ਸਾਡੇ ਖੇੜਾ ਕਬੱਡੀ ਕੱਪ ਦੇ ਵਿੱਚ ਪਹੁੰਚਣ ਸਵਾਗਤ ਹੈ। ਗੁਰਜੀਤ ਸਿੰਘ ਜੀ ਰਾਣਾ ਸਰਪੰਚ ਪਿੰਡ ਬਾਨਵਾਲਾ, ਅੰਗਰੇਜ਼ ਜੀ ਸਿੰਘ ਜੀ, ਗੁਰਜੀਤ ਸਿੰਘ ਜੀ ਖਿੰਡਾ ਸਰਪੰਚ ਪਿੰਡ ਬਾਨਵਾਲਾ, ਕੇਵਲ ਸਿੰਘ ਜੀ ਜੀਤਾ ਸਾਬਕਾ ਸਰਪੰਚ ਪਿੰਡ ਬਾਨਵਾਲਾ, ਮਲਕੀਤ ਸਿੰਘ ਜੀ ਸੈਕਟਰੀ ਬਾਨਵਾਲਾ, ਰਾਜਵੀਰ ਸਿੰਘ ਜੀ ਮੈਂਬਰ ਪੰਚਾਇਤ ਪਿੰਡ ਬਾਨਵਾਲਾ, ਭਜਨ ਸਿੰਘ ਜੀ ਸੁਪਰਡੈਂਟ ਪਿੰਡ ਬਾਨਵਾਲਾ ਤੋਂ ਪਹੁੰਚੇ ਨੇ ਸਾਡੇ ਵਿਚਕਾਰ, ਸਾਰੀ ਗ੍ਰਾਮ ਪੰਚਾਇਤ ਪਿੰਡ ਬਾਨਵਾਲਾ, ਔਰ ਗੁਰਜੀਤ ਸਿੰਘ ਜੀ ਰਾਣਾ ਸਰਪੰਚ ਸਾਹਿਬ ਜਿਹਨਾਂ ਦੀ ਪੂਰੀ ਪੰਚਾਇਤ ਦਾ ਸਵਾਗਤ ਹੈ। ਧੰਨਵਾਦ ਹੈ ਕਲਗੀਧਰ ਕਬੱਡੀ ਕਲੱਬ ਭੁਲਾਣੇ ਵੱਲੋਂ ਔਰ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਭੁਲਾਣੇ ਵੱਲੋਂ। ਬਹੁਤ ਹੀ ਅਦਬ ਤੇ ਸਤਿਕਾਰ ਨੇ ਜੈਦਾਰ ਸਤਵੀਰ ਸਿੰਘ ਜੀ ਬਿੱਟੂ ਖੀਰਾਂ ਵਾਲੇ, ਜੈਦਾਰ ਸੁਖਦੇਵ ਸਿੰਘ ਜੀ ਸੁੱਖਾ ਕਾਦੂਪਰ, ਔਰ ਸੁਖਦੇਵ ਸਿੰਘ ਲੰਬੜਦਾਰ ਸਾਹਿਬ ਖੀਰਾਂ ਵਾਲੇ, ਬਹੁਤ ਹੀ ਮਹਾਨ ਕਬੱਡੀ ਖਿਡਾਰੀ ਬਿੰਦਰ ਸਾਡਾ ਵੀਰ ਸੈਦੋ ਵਾਲੀ ਆ, ਔਰ ਦੇਬਾ ਪੰਡਾਲ ਜੀ ਪੰਡਾਲ ਦੋਨੇ ਵਾਲੇ, ਉਹ ਸਾਡੇ ਖੇਡ ਮੈਦਾਨ ਦੇ ਨਾਲ ਜੁੜ ਚੁੱਕੇ ਨੇ, ਜਿਨ੍ਹਾਂ ਦਾ ਅੱਜ ਸਾਬਕਾ ਖਿਡਾਰੀਆਂ ਦਾ ਵੱਡਾ ਮਾਣ ਹੋਵੇਗਾ। ਹੈਲੋ ਹੈਲੋ ਲਾ ਦਰਸ਼ਕੋ, ਇਹ ਹੈ ਵੀਰ ਪਿੰਡੀਆ ਨੌਜਵਾਨ ਸ਼ੀਪਾ ਕਬੱਡੀ ਪਾ ਰਿਹਾ ਹੈ, ਆ ਦੂਸਰੇ ਪਾਸੇ ਕਮਲ ਟਿੱਬੇ ਵਾਲਾ ਨਹੀਂ ਜਫਾ ਭਰ ਸਕਿਆ, ਨੰਬਰ ਰੇਡਰ ਦੇ ਵਾਸਤੇ ਆਇਆ। ਬਿੱਟੂ ਜੀ ਇੱਕ ਮਿੰਟ ਜੀ, ਮਾਫੀ ਚਾਹਾਂਗੇ, ਸਾਰੀ ਕਲਗੀਧਰ ਕਬੱਡੀ ਕਲੱਬ ਭੁਲਾਣਾ ਦੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ, ਤਿਆਰੀ ਕਰ ਲੈ, ਬੀਬੀ ਸਾਡੇ ਕੋਲ ਪਹੁੰਚ ਚੁੱਕੇ ਨੇ, ਬਹੁਤ ਹੀ ਸਤਿਕਾਰ ਜਗ੍ਹਾ, ਪੰਜਾਬ ਦਾ ਮਾਣ, ਪੰਜਾਬ ਦੇ ਹਰਮਨ ਪਿਆਰੇ ਦਿਲੀ ਅਜੀਜ ਨੇਤਾ, ਸਾਬਕਾ ਵਿੱਤ ਮੰਤਰੀ, ਸਾਬਕਾ ਟੈਕਨੀਕਲ ਸਿੱਖਿਆ ਮੰਤਰੀ ਡਾਕਟਰ ਅਪਿੰਦਰਜੀਤ ਕੌਰ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ। ਮੈਂ ਬੇਨਤੀ ਕਰਾਂਗਾ ਸਾਰੀ ਕਲਗੀਧਰ ਕਬੱਡੀ ਕਲੱਬ ਭੁਲਾਣਾ, ਸਰਦਾਰ ਬੂਟਾ ਸਿੰਘ ਜੀ ਸਰਪ੍ਰਸਤ, ਅਮਰਜੀਤ ਸਿੰਘ ਜੀ ਬਾਜਵਾ ਮੰਗੀ ਸਾਹਿਬ, ਜਰਨੈਲ ਸਿੰਘ ਜੈ ਸਾਹਿਬ, ਉਹਨਾਂ ਨੂੰ ਬੇਨਤੀ ਹੈ ਆਪਣੀ ਸਾਰੀ ਪ੍ਰਬੰਧਕ ਕਮੇਟੀ ਨੂੰ ਨਾਲ ਲੈ ਕੇ ਜਾਣਗੇ, ਜਿਹਨਾਂ ਨੇ ਅੱਜ ਤੋਂ 8 ਸਾਲ ਪਹਿਲਾਂ ਕਲਗੀਧਰ ਕਬੱਡੀ ਕਲੱਬ ਹੋਂਦ ਆਉਂਦਾ ਔਰ ਇੱਕ ਬੂਟਾ ਲਾਇਆ ਜਿਹਦਾ ਆਪਾਂ ਅੱਜ ਸਾਰੇ ਛਾਵਾਂ ਮੰਨਦੇ, ਬੂਟਾ ਹੁਣ ਬੋਰਡ ਬਣ ਗਿਆ। ਮੇਰੇ ਵੀਰ ਜਰਨੈਲ ਸਿੰਘ ਬਾਜਵਾ ਨੂੰ ਬੇਨਤੀ ਹੈ, ਉਹ ਬੀਬੀ ਜੀ ਨੂੰ ਜੀ ਆਇਆਂ ਨੂੰ ਆਖਣਗੇ, ਧੰਨਵਾਦ ਕਰਨਗੇ, ਵੈਲਕਮ ਆਖਣਗੇ। ਅੱਜ ਕੋਈ ਆਇਆ ਸਾਡੇ ਵਿਹੜੇ, ਅੱਜ ਕੋਈ ਆਇਆ ਸਾਡੇ ਵਿਹੜੇ, ਤੋਂ ਇਹਦੇ ਪੈਰ ਮੱਖਣ ਦੇ ਪੇੜੇ, ਅੱਜ ਕੋਈ ਆਇਆ ਸਾਡੇ ਵਿਹੜੇ, ਅੱਜ ਕੋਈ ਆਇਆ ਸਾਡੇ ਵਿਹੜੇ। ਸੰਨ 1997 ਤੋਂ ਲੈ ਕੇ ਹੁਣ ਤੱਕ 1997 ਬੱਗਾ ਸਿੰਘ ਜੀ ਮੈਂਬਰ ਪੰਚਾਇਤ ਸੈਦੋ ਭੁਲਾਣਾ, ਉਹ ਵੀ ਸਾਡੇ ਵਿਚਕਾਰ ਹੁਣੇ ਹੁਣੇ ਪਹੁੰਚੇ ਨੇ, ਸਵਾਗਤ ਹੈ, ਧੰਨਵਾਦ ਹੈ। ਔਰ ਡਾਕਟਰ ਅਪਿੰਦਰਜੀਤ ਕੌਰ ਜੀ ਸਾਡੇ ਦਿੱਲੀ ਅਜੀਜ ਨੇਤਾ, ਜ਼ਾਰਾ ਰਤਨ ਸਿੰਘ ਜੀ ਟਿੱਬਾ, ਸਰਵਨ ਸਿੰਘ ਜੀ ਬਾਲਾ, ਔਰ ਪ੍ਰੀਤਮ ਸਿੰਘ ਜੀ ਪ੍ਰੀਤਾ ਨਡਾਲਾ,
ਇਹ ਸਾਬਕਾ ਖਿਡਾਰੀ ਬੀਬੀ ਜੀ ਦਾ ਸਵਾਗਤ ਹੋਏ ਜੀ ਆਇਆਂ ਨੂੰ ਆਖਦੇ ਹੋਏ ਫੁੱਲਾਂ ਦੇ ਫੁੱਲਾਂ ਵਰਗੀ ਹਾਜ਼ਰੀ ਪ੍ਰਵਾਨ ਕਰਦੇ ਹੋਏ ਸਾਡੇ ਕਲਗੀਧਰ ਕਬੱਡੀ ਕਲੱਬ ਪਲਾਣਾ ਦੇ ਸਾਰੀ ਹੀ ਪ੍ਰਬੰਧਕ ਕਮੇਟੀ ਗ੍ਰਾਮ ਪੰਚਾਇਤ ਇਲਾਕੇ ਦੀਆਂ ਪੰਚਾਇਤਾਂ ਏਰੀਏ ਦੀਆਂ ਪੰਚਾਇਤਾਂ ਲੰਬੜਦਾਰਾਂ ਵੱਲੋਂ ਸਵਾਗਤ ਹੈ ਧੰਨਵਾਦ ਹੈ ਡਾਕਟਰ ਅਪਿੰਦਰਜੀਤ ਕੌਰ ਜੀ ਸਾਬਕਾ ਵਿੱਤ ਮੰਤਰੀ ਪੰਜਾਬ ਹੈਲੋ ਇਸ ਤੋਂ ਅਗਲਾ ਮੈਚ ਬੇਨਤੀ ਆ ਵੀ ਬਹੁਤ ਤੁਹਾਡਾ ਸਹਿਯੋਗ ਭੇਜ ਰਹੇ ਨੇ ਇੱਧਰ ਖੇਡ ਦੇ ਮੈਦਾਨ ਦੇ ਚੇਲਾ ਜੀ ਬਹੁਤ ਤਗੜਾ ਮੈਚ ਖੇਡਿਆ ਜਾ ਰਿਹਾ ਹੈ ਇਸ ਵੇਲੇ ਹੈਲੋ ਇੱਕ ਮਿੰਟ ਅਗਲਾ ਮੈਚ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਪਰਮਜੀਤਪੁਰ ਵਰਸ ਜਾਂ ਸ਼ਹੀਦ ਊਧਮ ਸਿੰਘ ਕਬੱਡੀ ਕਲੱਬ ਡਿਡਵਿੰਡੀ ਬਲ ਸਾਹਿਬ ਦੇ ਡਰਾਈਵਰ ਨੂੰ ਬੇਨਤੀ ਹੈ ਸਰਵ ਸਿੰਘ ਜੀ ਬਲ ਸਾਹਿਬ ਦੇ ਡਰਾਈਵਰ ਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਡਰਾਈਵਰ ਸਾਹਿਬ ਜਿੱਥੇ ਵੀ ਬੇਨਤੀ ਸੁਣਦੇ ਹੋਣ ਬਲ ਸਾਹਿਬ ਦੇ ਉਹ ਬਲ ਸਾਹਿਬ ਨਾਲ ਸੰਪਰਕ ਕਰਨਾ ਸਰਵ ਸਿੰਘ ਜੀ ਬਲ ਉਹਨਾਂ ਦੇ ਡਰਾਈਵਰ ਨੂੰ ਬੇਨਤੀ ਹੈ ਤੇ ਉੱਤੇ ਤਾਰਿਆਂ ਤੇ ਕੀ ਕਰਨਾ ਜੇ ਧਰਤੀ ਤੇ ਚੰਨ ਹੋਵੇ ਉੱਤੇ ਤਾਰਿਆਂ ਤੇ ਕੀ ਕਰਨਾ ਗੱਲ ਦੱਸਣ ਦੀ ਨਹੀਂ ਦੁਨੀਆ ਪਲੀਪਾ ਜਾਣਦੀ ਹੈ ਕਿੰਨਾ ਵਿਕਾਸ ਪਿਛਲੇ 20 ਸਾਲਾਂ ਤੋਂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਨੇ ਜਿਨ੍ਹਾਂ ਨੇ ਬਿਨਾਂ ਪੱਖ ਪੂਰ ਦੇ ਬਿਨਾਂ ਕਿਸੇ ਲਾਲਚ ਦੇ ਬਿਨਾਂ ਕਿਸੇ ਪਾਰਟੀ ਦੀ ਧਿਰ ਬਣੇ ਕੰਮ ਕੀਤਾ ਸਾਡੇ ਸਰਮੋਰ ਨੇਤਾ ਮੈਂ ਬੜੇ ਫਖਰ ਤੇ ਮਾਣ ਨਾਲ ਕਹਿ ਰਿਹਾ ਡਾਕਟਰ ਅਪਿੰਦਰਜੀਤ ਕੌਰ ਜੀ ਮੁੱਖ ਮਹਿਮਾਨ ਸਾਡੇ ਵਿੱਚ ਪਹੁੰਚ ਚੁੱਕੇ ਨੇ ਜੋ ਅਗਵਾਈ ਕਰਦੇ ਨੇ ਨਾਲ ਜਿੰਨੇ ਵੀ ਜੈਦਰ ਸਾਹਿਬਾਨ ਜੈਦਰ ਸੁਰਜੀਤ ਸਿੰਘ ਢਿੱਲੋਂ ਚੇਅਰਮੈਨ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ ਮੇਰੇ ਸਤਿਕਾਰਯੋਗ ਜੈਦਰ ਸਤਵੀਰ ਸਿੰਘ ਜੀ ਬਿੱਟੂ ਜਿਹੜੇ ਕਿ ਸਲਾਹਕਾਰ ਨੇ ਕੈਬਨਿਟ ਮੰਤਰੀ ਗੀਟੀਆ ਸਾਹਿਬ ਦੇ ਪਹੁੰਚੇ ਹੋਏ ਨੇ ਜੈਦਰ ਸੁਦੇਸ਼ ਸਿੰਘ ਸੁੱਖਾ ਕਾਦੂਪੁਰ ਅਮਰੀਤ ਸਿੰਘ ਜੀ ਸਰਪੰਚ ਮਾਨੀਪੁਰ ਔਰ ਰਣਜੀਤ ਸਿੰਘ ਜੀ ਰਾਣਾ ਸਰਪੰਚ ਬਾਨਵਾਲਾ ਔਰ ਸਤਿਕਾਰਯੋਗ ਕੋਚ ਰਤਨ ਸਿੰਘ ਜੀ ਟਿੱਬਾ ਔਰ ਡੀ ਐਸ ਪੀ ਪਾਦੀਆਂ ਸਾਹਿਬ ਪਹੁੰਚੇ ਹੋਏ ਨੇ ਸਵਾਗਤ ਹੈ ਜੀ ਆਇਆਂ ਨੂੰ ਗੁਰਨਾਮ ਸਿੰਘ ਜੀ ਇਹ ਸਾਡੇ ਡੀ ਜਿਹੜੇ ਨੇ ਬੀਰੀ ਕਰਦੇ ਐਸ ਡੀ ਓ ਸਾਹਿਬ ਉਹ ਵੀ ਪਹੁੰਚੇ ਹੋਏ ਨੇ ਸਵਾਗਤ ਹੈ ਟੀਮਾਂ ਨੂੰ ਬੇਨਤੀ ਹੈ ਟੀਮਾਂ ਡਿਡਵਿੰਡੀ ਤੇ ਪਰਮਜੀਤਪੁਰ ਦੋਨੇ ਟੀਮਾਂ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ ਇਹ ਮੈਚ ਬਹੁਤ ਹੀ ਥੋੜਾ ਸਮਾਂ ਚੱਲੇਗਾ ਬਹੁਤ ਹੀ ਪਿਆਰਾ ਮੈਚ ਸ਼ਾਹਕੋਟ ਔਰ ਭੁਲਾਣੇ ਦੇ ਵਿਚਕਾਰ ਚੱਲਦਾ ਹੋਇਆ ਔਰ ਨੰਬਰ ਭੁਲਾਣੇ ਦੀ ਟੀਮ ਦਾ ਅਗਲੀ ਗੱਲ ਮੈਂ ਤੇ ਬਿੱਟੂ ਬਿਹਾਰੀਪੁਰ ਮਿੱਠਾ ਜੀ ਬਹੁਤ ਬਹੁਤ ਧੰਨਵਾਦ ਕਲਗੀਧਰ ਸਪੋਰਟਸ ਕਲੱਬ ਭੁਲਾਣਾ ਤੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਾਇਨਸ ਦੀ ਟੀਮ ਦਾ ਇਹ ਬਹੁਤ ਫਸਮਾ ਮੈਚ ਖੇਡਿਆ ਜਾ ਰਿਹਾ ਹੈ 23 ਤੇ 24.5 ਨੰਬਰ ਹੈ ਲਾ ਇਸ ਵੇ ਸ਼ਾਹਕੋਟੀਆ ਨਾਨਵਾ ਦਾ ਇਹ ਹੈ ਮਨਜਿੰਦਰ ਸਿੰਘ ਉੱਡਣਾ ਕਾਲੇ ਸਿੰਘਾਂ ਦੀ ਧਰਤੀ ਦਾ ਉੱਡ ਕੇ ਦੇਫੇ ਲਾਉਣ ਵਾਲਾ ਮੋਟਾ ਪੱਟ ਖਿੱਚਣ ਦਾ ਯਤਨ ਕਰ ਰਿਹਾ ਹੈ ਦੂਸਰੇ ਪਾਸੇ ਸਿੱਖੀ ਦਾ ਮਾਣ ਹੈ ਸਿੱਖ ਸਰਦਾਰ ਸਤਿੰਦਰ ਮਹਿਰੀਪੁਰੀਆ ਸਤਿੰਦਰ ਮਹਿਰੀਪੁਰੀਆ ਪਰ ਇੱਧਰ ਮਾਲਵਾ tv.com ਦੇ ਥਰੂ ਖੇਡ ਮੇਲਾ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਹੈ ਵਿਦੇਸ਼ਾਂ ਦੇ ਬੈਠੇ ਸਾਡੇ ਵੀਰ ਲਾਈਵ ਇਸ ਕਬੱਡੀ ਕੱਪ ਨੂੰ ਤੱਕ ਰਹੇ ਨੇ ਪਾਵੀ ਬੰਟੀ ਸਿਆ ਕਬੱਡੀ ਲਾ ਬੰਟੀ ਖੇਡ ਦੇ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਫਿਰ ਵੱਧ ਚੁੱਕਿਆ ਹੈ ਦੋਨਾਂ ਟੀਮਾਂ ਵਿੱਚ ਸੁਪਰ ਸਟਾਰ ਲੋਕੋ ਸਭ ਇੱਕ ਦੂਜੇ ਤੋਂ ਵੱਧ ਕੇ ਜੀ ਕਈ ਜਫਿਆਂ 'ਚ ਜ਼ੋਰ ਦਿਖਾਈ ਜਾਂਦੇ ਕਈ ਜ਼ੋਰ ਦਿਖਾਉਂਦੇ ਸੀਨੇ ਵਿੱਚ ਵੱਜ ਕੇ ਜੀ ਕਈ ਲੁੱਟੀ ਜਾਂਦੇ ਦਿਲ ਦੁਨੀਆ ਦਾ ਕਈ ਮਾਰਦੇ ਬਾਜੀ ਭੱਜ ਕੇ ਜੀ ਫੱਤੋਵਾਲ ਸੋਨੂੰ ਤੱਕਾਂਗੇ ਭੁਲਾਣੇ ਦੇ ਕਬੱਡੀ ਕੱਪ ਵਿੱਚੋਂ ਕੌਣ ਜਾਂਦਾ ਚੰਡੀ ਗੱਡ ਕੇ ਜੀ ਕੌਣ ਜਾਂਦਾ ਚੰਡੀ ਗੱਡ ਕੇ ਜੀ ਲਾਪਿੰਦਰ ਸੈਤੋਵਾਲ ਜੀ ਪੁੱਜੇ ਹੋਏ ਆ ਉਹਨਾਂ ਦਾ ਪੇਂਡੂ ਕਬੱਡੀ ਪਾ ਰਿਹਾ ਹੈ ਇਹ ਜੱਗੂ ਸੈਤੋਵਾਲ ਦੀ ਧਰਤੀ ਦਾ ਮਾਂ ਖੇਡ ਕਬੱਡੀ ਦਾ ਇਹ ਵੀ ਬਿਹਤਰੀਨ ਧਾਵੀ ਹੈ ਆ ਹੈ ਤਲਵੰਡੀ ਸਲੇਮ ਦੀ ਧਰਤੀ ਦਾ ਰਿਸ਼ਪਾਲ ਨਾਲਵੇ ਤੇ ਬਹੁਤ ਤਗੜਾ ਖੇਡਦਾ ਨਾਲਵਾਨ ਯਾਰਪੁਰ ਚ ਬਹੁਤ ਤਗੜਾ ਖੇਡਦਾ ਵਿਸ਼ਵ ਕਬੱਡੀ ਕੱਪ ਵੀ ਖੇਡਿਆ ਨਾਲਵਾਨ ਨੇ ਇਸ ਨਾਲਵਾਨ ਦਾ ਨਕੋਦਰ ਦਾ ਏਰੀਆ ਕਾਲੇ ਸਿੰਘਾਂ ਤੋਂ ਜਦੋਂ ਨਕੋਦਰ ਨੂੰ ਜਾਂਦੇ ਆ ਮੱਲੀਆਂ ਤੋਂ 1 ਕਿਲੋਮੀਟਰ ਦੀ ਦੂਰੀ ਤੇ ਪਿੱਛੇ ਪੈਂਦਾ ਪਿੰਡ ਨਾਜਵਾਨ ਦਾ ਇਹ ਆ ਤਲਵੰਡੀ ਸਲੇਮ ਦਾ ਰਿਸ਼ਪਾਲ ਬੜਾ ਚੀੜਾ ਜਾਫੀ ਨਾਜਵਾਨ ਬਹੁਤ ਤਗੜਾ ਜਾਫਾ ਲਾ ਕੇ ਨੰਬਰ ਦਾ ਵਾਧਾ ਕਰ ਗਿਆ ਹੈ ਇਹ ਆ ਸ਼ੀਪਾ ਬੀਰਪਿੰਡ ਦੀ ਧਰਤੀ ਦਾ ਕਿ ਖੰਡਾ ਜੱਚਦਾ ਕਿਸੇ ਦੇ ਡੌਲਿਆਂ ਤੇ ਕਿਸੇ ਦੀ ਛਾਤੀ ਤੇ ਲੋਕੋ ਸ਼ੇਰ ਫੱਬਦਾ ਕਿਸੇ ਦੇ ਬਦਨ ਤੇ ਬਿਜਲੀ ਲਸ਼ਕਦੀ ਏ ਕਿਸੇ ਦੇ ਸੀਨੇ ਤੇ ਰਾਵੀ ਝਨਾਬ ਵਗਦਾ ਇੱਧਰ ਮੈਚ ਵੀ ਬਹੁਤ ਸਖਤ ਖੇਡਿਆ ਜਾ ਰਿਹਾ ਹੈ ਉੱਧਰ ਮਾਨ ਸਨਮਾਨ ਵੀ ਬਹੁਤ ਜ਼ਰੂਰੀ ਨੇ ਤ੍ਰਿਲੋਕ ਮੱਲੀ ਜੀ ਹੁਣ ਨੂੰ ਬੇਨਤੀ ਹੈ ਕਿ ਅਗਲੇ ਮੈਚ ਦੀ ਜਾਣਕਾਰੀ ਦੇਣ ਤਾਂ ਜੋ ਟੀਮਾਂ ਨੂੰ ਆਪਾਂ ਸੱਦਾ ਦੇ ਦਈਏ ਡਡਵਿੰਡੀ ਤੇ ਪਰਮਜੀਤਪੁਰ ਅਗਲਾ ਮੈਚ ਡਡਵਿੰਡੀ ਵਰਸੀ ਪਰਮਜੀਤਪੁਰ ਦੇ ਵਿਚਕਾਰ ਹੋਵੇਗਾ
इस मैच के ऑफिशियल त्रिलोक सिंह मल्ले, परमजीत सिंह टिब्बा और टिब्बा होंगे। साउंड साउंड ऑपरेटर को बेनती है कि साउंड थोड़े कट मार देना, टेक्निकल खराबी। कलेर सिंह जी सरपंच टुडियां वाल तो, रणजीत सिंह जी कलेर सरपंच पिंड टुडियां वाल साढ़े को पहुंचे ने, स्वागत है जी आनू मेहरबानी। इलाके दी बहुत सारिया पंचायतां, इलाके दे बहुत सारे पतवंते लंबरदार वीर पहुंचे हुए है। साडे सत्कारयोग श्रीमती परमजीत कौर जी सरपंच सहजो पुलाना, श्रीमती जसविंदर कौर जी सरपंच रावल, सर मोहन जी बाजवा सरपंच लोधी पुलाना, जसविंदर सिंह जी मैंबर पंचायत पुलाना, बग्गा सिंह जी मैंबर पंचायत, बलजीत सिंह जी मैंबर पंचायत, श्रीमती मनजीत कौर जी मैंबर पंचायत, करमजीत कौर जी मैंबर पंचायत, जसविंदर कौर जी मैंबर पंचायत, बलविंदर सिंह जी मैंबर पंचायत, और साडे सरकार जगह अमरजीत सिंह सैकटरी, जगदीश सिंह जी बाजवा, नरेंद्र सिंह जी बाजवा, परमजीत सिंह नंदला, ये साड़ी पंचायत है। लाओ सामने सुरू सिंह थिन साहब जिहड़े स्पैशली कनेडा तो भुलाने के कबड्डी कप दियां तैयारियां करके पहुंचे। सुरू सिंह जी थिन दा कनेडा जना आप कबड्डी खेडे और विशेष तौर पर बड़े पुख्ता प्रबंध किए हुए हैं। साडा भी जैला भुलाने वाला जिन्हों अज सोने की चैनी नाल नवाजिया गया और क्लब के प्रधान होने का मान मिले, साडा वीर जैला भुलाना बहुत ही वधिया पुख्ता प्रबंध किए हुए हैं। बेनती कर दी टीम जल्द आ जान, गड़विंडी ते परमजीतपुर का नैक्सट तीजा मैच होगा, टीम बेनती है टीम जल्द आ जा जी। बहुत तकड़ा मैच खेला जा रहा है इस वे दोनों क्लबों के दरमियान, ला पीर पिंडिए इस वे नौजवान शिपे की कबड्डी के नाल आप जुड़िए, गुंदमा स्त्री नौजवान का कि हर जवान ते जवानी अत दीए, हर गभरू का मित्रो अंदाज वखरा, शरीर शांत में दूरों नजर आते जिमें उड़ते पंछियों जो बाज वखरा। आ दूसरे पास सिख सरदार कमल टिब्बे वाला डबल टच हो चुके है कि नहीं हो पैंदा मुल कारतूस चलेगा, कौड़ी लख लख दी जफा कले कले दा, अंग्रेज चीरा वालिए दी फिर खेड़ दे मैदान च पाई हुई अगली कबड्डी भुलाने की खेड़ क्लब दे वल्लों। शाहकोट दे चार राफी है, एक कनी ते रिशपाल है, दूसरी कनी ते किंदा नरवान नाल शक्तिमान, आ है रिशपाल खुट पड़दा सुखविंदर नेकी वांग, सुखविंदर सिंह नेकी सिनमा देबा भंडाल, आर के दे भी नरेंद्र आजला एक कुछ बटन दे काडू मने गया है। इस दे नाल ही मैच दी समाप्ति हो चुकी है। मेहरबानी नंबर ने 26 ते बाबा सुखचैन दास कबड्डी क्लब शाहकोट दे नंबर 32.5 है, शाहकोट लांच की टीम जी जेतू बनी है।